पंजाबी वेख रहे सारे दर्शकों नूं शहरी दत्ता दी प्यार भरी नमस्ते सत श्री अकाल वेलकम टू सांच दिलां दी। अज हुण मैं की गाना गाना सीगा तुहाडे सारिआं दी जिहड़ी फोन कॉल्स आ रही है उस दे विच मैं अपना गाना भुल चुकी हाँ। प्रोग्राम दिन शुक्रवार जिसका कि टाइटल हैगा फ्राइडे टैलेंट खुल के बोल, जिस दे विच तुसीं अपने मनपसंद गाने गाउंदे हो किसी भी जुबान दे विच और कुछ भी सुना सकते हो तुसीं, कोई शेरो शायरी, कुछ भी तुहाडा दिल करदा हैगा, कुछ तुहाडे मन दे विच आ रिहा तुसीं प्रोग्राम दे विच शामिल कर सकते हैगे हो। अच्छा, फेसबुक दे पेज ते मैं दस दिया कि जिहड़ा पोस्ट किया हैगा कि साडे नाल सुरेंद्र शिंदा जी ते गीता जैलदार साडे नाल जुड़नगे, पर सुनन दे विच आया हैगा कि जिहड़े गीता जैलदार ने उन्हां दी ते हाले तक फ्लाइट नहीं पहुंची है। सो जेकर प्रोग्राम चलदे दे विच आ जाणगे ते मोस्ट वेलकम हैगा, नहीं ते बाद विच असीं नहीं अपने प्रोग्राम दे विच बुलावांगे। इदां ही है, साडे दर्शक साडे लई बहुत इंपॉर्टेंट ने, जिहड़े बेचारे उड़ीक करदे ने ते इंतजार करदे ने ते उहनां नूं असीं नाराज़ नहीं कर सकदे हां। सो इस करके उम्मीद करदे हां सिंगर्स साडे बड़े लेजेंडरी लिविंग लेजेंडरी जिहड़े साडे सिंगर ने जिथे भी हैगे आ सुन रहे जल्दी तो साडे नाल जुड़न की कोशिश करो। ओके जी, नीना जी ने प्रोग्राम की करती है शुरुआत। सो मैं जिहड़ा समा ना गवांदे हुए नीना जी तो सुन दी हां अज दा गाना। नीना जी, हाउ आर यू? हां जी, आई एम फाइन शेरी। मैं के 1 मिनट रह गया सी प्रोग्राम शुरू करन दे विच ते तुहाडे तो ही शुरुआत कीती अज ते फिर दो लाइनां हो जान। हां जी शेरी, मैं तुहाडे लई सुना रही हां दो लाइनां। हाउ स्वीट, सुनाओ। ਤੇਰੀ ਪਤਾ ਨਹੀਂ ਕਿਉਂ ਮੈਨੂੰ ਤੇਰੇ ਨਾਲ ਬਹੁਤ ਹੀ ਜ਼ਿਆਦਾ ਅਟੈਚਮੈਂਟ ਹੋ ਗਈ। ਸਾਰੇ ਕੰਮ ਛੱਡ ਕੇ ਮੈਂ ਫਟਾਫਟ ਥੱਲੇ ਆਉਂਦੀ ਹਾਂ ਕਿ ਪਹਿਲਾਂ ਨਾ ਮੈਂ ਸ਼ੈਰੀ ਦੇਖ ਲਵਾਂ, ਗੱਲ ਕਰ ਲਾਂ ਸ਼ੈਰੀ ਨਾਲ। ਥੈਂਕ ਯੂ। ਹਾਂ, ਚੁੱਪ ਕਰਾ ਦਿੰਦੇ ਹੋ ਤੁਸੀਂ ਇੰਨੀ ਗੱਲ ਕਹਿ ਕੇ, ਮੈਨੂੰ ਚੁੱਪ ਹੋ ਜਾਂਦੀ ਹਾਂ ਮੈਂ। ਅੱਖੀਓ ਕੇ ਝਰੋ ਖੂਸੀ ਮੈਨੇ ਦੇਖਾ ਜੋ ਸ਼ੈਰੀ ਤੁਝੇ नजर आई नजदीक करी दूर नजर आई बंद करके झरो को शेरी तुझे देखा जो मैंने करी पास नजर आई बड़ी पास नजर आई। थैंक यू सो मच। मैं इमोशनल हो रही हूँ। सो स्वीट, थैंक यू। लो जी, पता चल गया तुहानू कि अज गाने गाने का दिन हैगा। भाई असीं गाने, म्यूजिक, ये सब चीज़ां क्यों अपनी जिंदगी दे विच शामिल करते हैं? जो संगीत है ना वो बड़े सदियाँ पुराना हैगा। उस वक्त साज नहीं हुंदे सीगे, उस वक्त एक जो पता नहीं की हुंदा होएगा, पर मैनू ये पता है कि जिहड़े हुण इंस्ट्रूमेंट अजकल वज रहे ने, असी इलैक्ट्रॉनिक जिहड़ी आ गिटार हैगे आ वो इंस्ट्रूमेंट, उन्हां दे नाल संगीत एक दूजे पासे नूं जरूर चला गया, पर फिर भी जो क्लासिकल गाना है, जो फोक सिंगिंग हैगी है, एकदम खुली आवाज़ दे विच सुरां नूं और जिहड़े सारे स्वर हैगे उन्हां नूं फड़ के गाना, वो बड़ा मुश्किल हैगा। पर फिर भी साडे कुछ ਪੰਜਾਬੀ ਗਾਇਕ ਅਜਿਹੇ ਨੇ ਜਿਨ੍ਹਾਂ ਨੇ ਇਸਨੂੰ ਹੁਣ ਵੀ ਸਾਂਭ ਕੇ ਰੱਖਿਆ ਹੋਇਆ। ਓਕੇ ਜੀ, ਤਿਆਰੀ ਕਰ ਲਓ, ਕੋਈ ਵਧੀਆ ਜਿਹਾ ਗਾਣਾ ਗੁਣਾ ਸੁਣਾ ਦਿਓ ਤੁਸੀਂ ਸਾਰੇ, ਨਹੀਂ ਤੇ ਫਿਰ ਮੈਂ ਸ਼ੁਰੂ ਕੀਤਾ ਫਿਰ ਤੁਸੀਂ ਸਾਰਿਆਂ ਨੇ ਬੋਰ ਹੋ ਜਾਣਾ ਹੈ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਹਾਲ ਚਾਲ ਹੈ, ਕੌਣ ਬੋਲ ਰਹੇ ਹੋ? ਠੀਕ ਠਾਕ ਸਰ, ਮੈਂ ਸਮੰਤ ਬੋਲਦੀ ਹਾਂ ਆਪਣੇ ਕੈਨੇਡਾ ਤੋਂ, ਬ੍ਰੈਕਟਨ ਤੋਂ। ਅੱਛਾ ਜੀ, ਤੁਸੀਂ ਤੁਹਾਡਾ ਨਾ ਰੋਜ਼ ਸੁਣਦੇ ਪ੍ਰੋਗਰਾਮ, ਇੰਨਾ ਜੀ ਲੱਗਦਾ ਨਾ ਸਾਡੇ ਜਵਾਕਾਂ ਨੂੰ, ਸਾਰੇ ਕੰਮ ਛੱਡ ਕੇ ਮੇਰੀ ਮਾਤਾ ਫੋਨ ਮੂਰੇ ਬਹਿ ਜਾਂਦੇ। ਦੇਖੋ ਚੰਗੀ ਗੱਲ ਹੈ ਨਾ, ਫਿਰ ਆਪਾਂ ਕੁਝ ਤਾਂ ਮਤਲਬ ਇਕੱਠੇ ਹੋ ਰਹੇ ਹਾਂ, ਇੱਕ ਦੂਜੇ ਦੇ ਨਾਲ ਗੱਲਾਂ ਬਾਤਾਂ ਸੁਣ ਰਹੇ ਹਾਂ, ਤੇ ਬਹੁਤ ਵਧੀਆ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ, ਬੇ ਗੰਗਾ ਜਮਨਾ ਤੋਂ ਪਰ ਵੀਰ
मेरा बाबर नू प्यार बे बे कोड़िया लई दूगा चार बीरा बाबर नू प्यार बे बे कोड़िया लई दूगा चार। हेलो मैं सुनी जा रही हूँ। हाँ जी हाँ जी कोई ना फिर हूँ टाइम थोड़ा जी किसी तरह फिर और सुनावांगी। अच्छा ठीक है ओके। चा पूरा करना होंदा जी। अच्छा उस तो बाद तुसी प्रोग्राम जिहड़े आ बाद विच यूट्यूब च भी वेख सकदे हो अपनी आवाज सुन सकदे हो कि देखा मैं किदा दा गाना गाया सीगा। मेरे नाल भी इदा ही हुंदा है तुसी मान सकदे हो। पर किसी नूं कोई गाने दे राही सुनेहा देना किन्ना वधिया लगेगा। सो जेकर तुहानूं कुछ समझ नहीं आ रहा कि तुसी की गाना हैगा तो मैं तुहानूं एक छोटा जिहा आइडिया दिता है कि तुसी किसी नूं भी मेरी भैन वास्ते मेरे जीजा जी वास्ते मेरे भांजे भांजी वास्ते जां कोई दूर वसदे साडे रिश्तेदार ने उन्हां दी याद दे विच ते फिर उन्हां नूं तुसीं फोन करके दस सकदे हो वही पंजाबी चैनल जिहड़ा कि गैट पंजाबी चैनल है उस ते ये वीडियो हैगे आ यूट्यूब ते तुसीं सारे सुन सकदे हो। तुहाडे लई एक सरप्राइज़ हैगा वधिया लगेगा ना। कई बार जिहड़ियां यादां ने उह हमेशा मन दे विच वसियां रहिंदियां ने और उन्हां यादां दे विच जे गाणियां दी गल करिए ते कई वारी गाणे सिचुएशन दे हिसाब नाल हुंदे ने जिस तरह की वह फलानी गल हुई सी फलाना विआह होया सी फलाने दे घर गए सीगे उत्थे एक गाना वजिया सीगा। सो वह यादा भी तुसी शामिल कर सकते हो अज दे प्रोग्राम दे विच। मैं हिंट दे रही हूँ तुहानू। सत श्री अकाल जी। सत श्री अकाल शरी। हाँ जी की हाल चाल है। मैं टीवी होरी कर एक मिनट बेटा जी। हाँ जी बेटा शरी जड़ी कल मैं तुहानू कहण लगी प्लीज ਮੇਰੀ ਗੱਲ ਨਾ ਸੁਣ ਲਈ ਤੇਰਾ ਅੱਗੇ ਰਿਕੁਐਸਟ ਹੈਗੀ। ਅੱਛਾ ਹਾਂਜੀ। ਮੈਂ ਨਾ 3 ਹਫ਼ਤੇ ਹੋ ਗਏ ਬੁੱਧਵਾਰ ਨੂੰ ਫੋਨ ਲਾਉਣੀ ਮੇਰਾ ਫੋਨ ਨਹੀਂ ਮਿਲਦਾ। ਕੱਲ ਵੀ ਮੈਂ ਪੂਰਾ ਟਾਈਮ ਲਾ ਕੇ ਬੈਠੀ ਰਹੀ ਜੀ ਹੈ ਤੇ ਮੈਨੂੰ ਨਾ ਕਿਸੇ ਨੂੰ ਵੀ ਕੋਈ ਵੀ ਭੈਣ ਭਾਈ ਚਾਹੇ ਮੈਨੂੰ ਬੁੱਧਵਾਰ ਨੀ ਜਵਾਬ ਦੇ ਦਿਓ ਤੇ ਹੁਣ ਸੁਣਦਾ ਤੇ ਮੈਨੂੰ ਇਹ ਦੱਸਦਾ ਵੀ ਫਟਕੜੀ ਹੈ ਨਾ ਜਿਹੜੀ ਮੈਂ 3 ਵਾਰੀ ਖਰਾਬ ਕਰ ਲਈ ਮੈਨੂੰ ਨੀ ਪਤਾ ਲੱਗਦਾ ਉਹ ਕਿਵੇਂ ਪਿਘਲੂ ਮੇਰੀ ਉਹ ਜਿਵੇਂ ਬੂੰਦੀ ਬਣਦੀ ਹੈ ਨਾ ਆਪਾਂ ਬੂੰਦੀ ਕੱਢਦੇ ਹੁੰਦੇ ਆ ਅੱਛਾ ਇਸ ਤਰ੍ਹਾਂ ਉਹਦੇ ਵਿੱਚ ਬੂੰਦੀ ਜਿਹੀ ਬਣ ਜਾਂਦੀ ਹੈਗੀ ਆ ਕਿ ਉਹਦੇ ਵਿੱਚ ਮੈਨੂੰ ਕਿ ਦੱਸੇ ਵੀ ਉਹ ਫਟਕੜੀ ਦੀ 100 ਗ੍ਰਾਮ ਦੀ ਜਿਹੜੀ ਮੈਂ ਸਾਬਤ ਰੱਖਾਂ ਉਹ ਚ ਭੰਨ ਕੇ ਰੱਖਾਂ ਕਿਵੇਂ ਉਹ ਹੋਊਗੀ ਪਿਘਲੂਗੀ ਉਹ ਮੇਰੇ ਨਾ ਸੋਚ ਬਹੁਤ ਆ ਮੇਰੇ ਬਹੁਤ ਸੱਟਾਂ ਲੱਗੀਆਂ 2 ਵਾਰੀ ਮੇਰਾ ਐਕਸੀਡੈਂਟ ਹੋਇਆ ਹੋਇਆ। ਅੱਛਾ ਠੀਕ ਹੈ ਤੁਸੀਂ ਮੈਨੂੰ ਆਪਣਾ ਬਹੁਤ ਲੋੜ ਹੈ ਬੇਟੇ। ਅੱਛਾ ਠੀਕ ਹੈ ਸਾਰਿਆਂ ਨੇ ਸੁਣ ਲਿੱਤਾ ਤੁਸੀਂ ਸਾਰੇ ਜੇਕਰ ਕੁਛ ਸਲਾਹ ਦੇ ਸਕਦੇ ਹੋ ਕਿਉਂਕਿ ਪਹਿਲੀ ਵਾਰੀ ਕੋਈ ਵੀ ਚੀਜ਼ ਨੂੰ ਬਣਾਉਣਾ ਉਹ ਭਾਵੇਂ ਖਾਣੇ ਦੀ ਚੀਜ਼ ਹੋਵੇ ਭਾਵੇਂ ਕੋਈ ਨੁਕਤਾ ਹੋਵੇ ਉਸ ਦੇ ਵਿੱਚ ਇੱਕੋ ਦਮ ਜ਼ਰੂਰੀ ਨਹੀਂ ਹੈ ਕਿ ਉਹ ਠੀਕ ਬਣੇ। ਵੇਖੋ ਨਾ ਕਿ 2.5 ਮਹੀਨੇ ਵੀ ਇੰਤਜ਼ਾਰ ਕਰਨ ਤੋਂ ਬਾਅਦ ਜਿਹੜਾ ਉਹ ਸ਼ੂਗਰ ਵਾਲਾ ਨੁਕਤਾ ਸੀਗਾ ਉਹ ਉਨਾ ਕੁ ਜ਼ਿਆਦਾ ਲੋਕਾਂ ਤੋਂ ਸਹੀ ਨਹੀਂ ਬਣਿਆ। ਸੋ ਇਸ ਵਿੱਚ ਟਾਈਮ ਲੱਗੇਗਾ ਪਰ ਅਸੀਂ ਇਕੱਲੇ ਸ਼ਾਇਦ ਕੁਝ ਨਾ ਕਰ ਸਕੀਏ। ਤੁਸੀਂ ਸਾਰੇ ਕੁਝ ਨਾ ਕੁਝ ਦੱਸੋਗੇ ਕੋਈ ਆਈਡੀਆ ਦੱਸੋਗੇ ਤੇ ਤਾਂ ਹੀ ਤੇ ਫਿਰ ਦਿਲਾਂ ਦੀ ਸਾਂਝ ਹੋ ਸਕਦੀ ਹੈ। ਤੇ ਲਓ ਜੀ ਅਗਲੀ ਕਾਲ ਲਾਈਵ ਪ੍ਰੋਗਰਾਮ ਤੁਸੀਂ ਗਾਓ ਆਪਣੇ ਮਨਪਸੰਦ ਗਾਣੇ ਮੈਂ ਸੁਣ ਰਹੀ ਹਾਂ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਫੋਨ ਮਿਲ ਗਿਆ ਤੁਹਾਡਾ ਕੌਣ ਬੋਲ ਰਹੇ ਹੋ? ਹੈਲੋ ਸ਼ੈਰੀ ਸਤਿ ਸ਼੍ਰੀ ਅਕਾਲ। ਹਾਂਜੀ ਬਲਜੀਤ ਜੀ ਸਤਿ ਸ਼੍ਰੀ ਅਕਾਲ। ਕੀ ਹਾਲ ਆ ਜੀ? ਠੀਕ ਠਾਕ ਤੁਸੀਂ ਸੁਣਾਓ। ਸ਼ੈਰੀ ਮੈਂ ਨਾ ਕੱਲ ਵੀ ਸਾਰਾ ਟਾਈਮ ਹੀ ਫੋਨ ਲਾਉਂਦੀ ਰਹੀ ਤੁਹਾਡਾ ਫੋਨ ਮਿਲਿਆ ਹੀ ਨਹੀਂ ਮੈਨੂੰ। ਓ ਦੱਸੋ ਪਲੀਜ਼। ਹਾਂਜੀ ਆਖਰ ਨਾ ਟਾਈਮ ਖਤਮ ਹੋ ਗਿਆ ਉਸ ਤੋਂ ਬਾਅਦ ਵੀ 5 ਮਿੰਟ ਨਹੀਂ ਰੱਖਿਆ ਜੀ ਤੇ ਫਿਰ ਮੈਂ ਹਾਰ ਕੇ ਰੱਖ ਦਿੱਤਾ ਮੈਂ ਕਿਹਾ ਹੁਣ ਤਾਂ ਸ਼ੈਰੀ ਚਲੀ ਗਈ। ਨਹੀਂ ਦੱਸੋ ਪਲੀਜ਼ ਕੀ ਪੁੱਛਣਾ ਸੀਗਾ ਤੁਸੀਂ ਕੱਲ? ਇੱਕ ਤਾਂ ਨਾ ਮੇਰੀ ਪ੍ਰੋਬਲਮ ਆ ਕੱਲ ਮੈਂ ਉਹਨਾਂ ਅੰਕਲ ਨਾਲ ਗੱਲ ਕਰਨੀ ਸੀ। ਹਾਂਜੀ ਤੇ ਸਾਡੇ ਨਾ ਰਿਲੇਟਿਵ ਆ ਉਹਨਾਂ ਨੂੰ ਹੈਗੀ ਆ ਵਾਂ ਗਦੂਤਾਂ। ਅੱਛਾ ਜੀ ਤੇ ਪਲੀਜ਼ ਉਹਨਾਂ ਨੂੰ ਪੁੱਛਣਾ ਕਿ ਗਦੂਤਾਂ ਕੀ ਹੁੰਦੀਆਂ ਉਹਨਾਂ ਦਾ ਕੋਈ ਮਤਲਬ ਇਲਾਜ ਜਾਂ ਕੀ ਉਹਨਾਂ ਦਾ। ਤੁਹਾਨੂੰ ਪਤਾ ਹੈ ਬਲਜੀਤ ਜੀ ਘੱਟ ਤੋਂ ਘੱਟ 3-4 ਵਾਰੀ ਅੰਕਲ ਦੱਸ ਚੁੱਕੇ ਆ ਇਸ ਦਾ ਇਲਾਜ ਤੇ ਉਹਨਾਂ ਨੂੰ ਘਰ ਵਿੱਚ ਕਿਸੇ ਨੂੰ ਵੀ ਕਹੋ ਕਿ ਬੁੱਧਵਾਰ ਦੇ ਐਪੀਸੋਡ ਜਿਹੜੇ ਹੈਗੇ ਆ ਉਹ ਯੂਟਿਊਬ ਤੇ ਵੇਖ ਲੈਣ। ਇਸ ਦੇ ਬਾਰੇ ਅਸੀਂ ਦੱਸ ਚੁੱਕੇ ਆ ਪ੍ਰੋਸਟੇਟ ਯਾਨੀ ਕਿ ਗਦੂਦਾਂ ਇਹਨਾਂ ਦੇ ਬਾਰੇ ਅੰਕਲ 3-4 ਵਾਰੀ ਦੱਸ ਚੁੱਕੇ ਨੇ। ਠੀਕ ਹੈ ਠੀਕ ਹੈ ਇੱਕ ਵਾਰੀ ਵੇਖ ਲੈਣ ਜੇ ਉਸ ਤੇ ਐਪੀਸੋਡ ਨਹੀਂ ਮਿਲਣਗੇ ਤੇ ਫਿਰ ਮੈਂ ਤੁਹਾਨੂੰ ਦੁਬਾਰਾ ਅੰਕਲ ਨੂੰ ਰਿਕੁਐਸਟ ਕਰਾਂਗੀ ਤੇ ਦੁਬਾਰਾ ਦੱਸ ਦਿਆਂਗਾ। ਠੀਕ ਹੈ ਥੈਂਕ ਯੂ ਸਰ। ਠੀਕ ਹੈ ਨੋ ਪ੍ਰੋਬਲਮ ਜੀ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਪਹਿਲਾ ਬ੍ਰੇਕ ਸ਼ਾਇਦ ਹੁਣ ਮੈਨੂੰ ਮੌਕਾ ਮਿਲ ਜਾਏ ਤਾਰੇ ਸਾਰਿਆਂ ਦੇ ਲਈ ਕੋਈ 2 ਲਾਈਨਾਂ ਤਿਆਰ ਕਰਨ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਦੇਵ ਸਿੰਘ ਪੱਡਾ ਮੁੱਖ ਸੇਵਾਦਾਰ ਸਿੱਖ ਸੈਂਟਰ ਫਲਸ਼ਿੰਗ ਅਤੇ ਖਾਲਸਾ ਸਕੂਲ ਕਵੀਨਜ ਵਿਲੇਜ ਵੱਲੋਂ
ਅਤੇ ਉੱਥੇ ਸਮੁੱਚੀ ਪ੍ਰਬੰਧਕ ਕਮੇਟੀ ਅਤੇ ਸਮੁੱਚੀ ਸਾਧ ਸੰਗਤ ਵੱਲੋਂ ਖਾਲਸੇ ਦੇ 315ਵੇਂ ਜਨਮ ਦਿਨ ਅਤੇ ਸਿੱਖ ਡੇ ਪਰੇਡ ਜੋ 27ਵੀਂ ਪਰੇਡ ਮਨਹਟਨ ਵਿਖੇ 26 ਅਪ੍ਰੈਲ ਨੂੰ ਕੱਢੀ ਜਾ ਰਹੀ ਹੈ, ਉਸ ਦੀਆਂ ਸਮੁੱਚੇ ਜਗਤ ਨੂੰ ਅਤੇ ਸਮੁੱਚੇ ਸੰਸਾਰ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਪਰਹਾਰ, ਪ੍ਰੈਜ਼ੀਡੈਂਟ ਆਫ ਇੰਡੀਆ ਐਸੋਸੀਏਸ਼ਨ ਆਫ ਲੌਂਗ ਆਈਲੈਂਡ, ਸਾਰੇ ਸਮੂਹ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਜੋ ਕਿ 27ਵੀਂ ਸਿੱਖ ਦੇ ਪਰੇਡ ਨਿਊਯਾਰਕ ਵਿੱਚ ਹੋ ਰਹੀ ਹੈ। ਅਤੇ ਅਪੀਲ ਕਰਦਾ ਸਾਰੇ ਆ ਕੇ ਰੌਣਕਾਂ ਵਧਾਓ ਅਤੇ ਸੰਗਤਾਂ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Rome has two great plans to call India or anywhere in the world. Pay the absolute lower rates, only 1 cent per minute to India, and best rates to countries you call the most. Unlimited calling to India and rest of the world at 9.99 per month. Use any phone. Call now to get your free trial. I'm going to tell all my friends about it. Sign up now. You've worked hard for your money. You deserve to feel secure about your bank. At Indus American Bank, our focus is to build relationships on trust and integrity. Unlike other banks, we speak your language. And our professional staff is here not just to meet your expectations, but to exceed them. Forget fees and start doing the most with your money. Online banking and bill pay, money transfers, and totally free checking. Come to Indus. Let's grow together. Visit us at these convenient locations or log on to IndusAmericanBank.com. Member FDIC. ਅੱਧਾ ਘੰਟਾ ਖੜਾ ਰਿਹਾ, ਏਦਾਂ ਅਰਦਾਸਾਂ ਵੀ ਕੀਤੀਆਂ, ਪਤਾਸੇ ਵੀ ਚੜਾਏ, ਮੈਨੂੰ ਇੱਧਰ ਆ ਕੇ ਜਵਾਬ ਦੇ ਵੀ ਕੀ ਸਿੱਖਿਆ। ਕੁਝ ਵੀ ਨਹੀਂ, ਮੈਨੂੰ ਸਵਾਲ ਕਰ, ਮੈਨੂੰ ਸਿੱਖ ਨੂੰ ਸਵਾਲ ਕਰ, ਕਿਸੇ ਨੂੰ ਚੜ੍ਹਦੀ ਕਲਾ ਵਾਲੇ ਨੂੰ ਸਵਾਲ ਕਰ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਕਿਉਂ ਟੇਕਿਆ, ਮੈਂ ਤੈਨੂੰ ਪੁੱਛਿਆ ਕਿਉਂ ਟੇਕਿਆ, ਕੀ ਮਿਲਿਆ? ਕੁਝ ਵੀ ਨਹੀਂ, ਮੈਨੂੰ ਪੁੱਛ ਕਿਉਂ ਟੇਕਿਆ, ਤਾਂ ਟੇਕਿਆ ਇਹੋ ਜਿਹੇ ਬਚਨ ਨਹੀਂ ਸੁਣਾਏ ਕਿਸੇ ਨੇ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਤਾਂ ਟੇਕਿਆ, ਐਸੀ ਦਲੀਲ ਨਹੀਂ ਦਿੱਤੀ ਕਿਸੇ ਨੇ, ਐਸੀ ਜੀਵਨ ਜਾਤ ਨਹੀਂ ਦਿੰਦਾ ਕੋਈ, ਮੈਂ ਕਿਉਂ ਨਾ ਟੇਕਾਂ ਮੱਥਾ। ਵੇਖੋ ਗੁਰੂ ਮਾਨਯੋਗ ਗ੍ਰੰਥ ਚੇਤਨਾ ਸਮਾਗਮ, ਸਿੱਧਾ ਪ੍ਰਸਾਰਣ ਕੈਲੀਫੋਰਨੀਆ ਤੋਂ, ਗੁਰਦੁਆਰਾ ਸਿੰਘ ਸਭਾ, 14295 ਕਾਉਂਟੀ ਲਾਈਨ ਰੋਡ, ਡਿਲੈਨੋ, 26 ਅਤੇ 27 ਅਪ੍ਰੈਲ ਸਵੇਰੇ 11 ਤੋਂ ਦੁਪਹਿਰੀ 1 ਵਜੇ ਤੱਕ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਖਾਲਸਾ ਟੰਡਰੀਆਂ ਵਾਲੇ ਨਾਲ। ਹੋਰ ਜਾਣਕਾਰੀ ਲਈ ਕਾਲ ਕਰੋ 559-358-5533। ਸਬਸਕ੍ਰਾਈਬ ਕਰਨ ਲਈ ਕਾਲ ਕਰੋ 1-844-455-6-6-527। ਵੈਲਕਮ ਬੈਕ ਜੀ, ਸਾਡੇ ਨਾਲ ਜੁੜੇ ਹੈਗੇ ਆ ਸਾਡੀ ਬਹੁਤ ਪਿਆਰੀ ਕਾਲਰ ਮੀਤਾ, ਸੁਣੀਏ ਕੀ ਕਹਿੰਦੇ ਆ ਮੀਤਾ। ਹਾਂਜੀ ਮੀਤਾ ਜੀ। ਹਾਂਜੀ ਸਹਿਰੀ ਜੀ, ਥੈਂਕ ਯੂ, ਅੱਜ ਮੇਰਾ ਥੈਂਕ ਯੂ ਫੋਰ ਟੇਕਿੰਗ ਮਾਈ ਕਾਲ। ਅੱਛਾ ਅੱਛਾ, ਮੈਂ ਮੀਤਾ ਜੀ ਆਪਕੇ ਸਾਥ ਸਾਥ ਸਾਰੇ ਦਰਸ਼ਕੋਂ ਕੋ ਬਤਾ ਦੂੰ ਕਿ ਯੇ ਜੋ ਫੋਨ ਹੈ ਨਾ, ਇਸ ਫੋਨ ਪੇ ਮੁਝੇ ਨੰਬਰ ਕੋਈ ਨਹੀਂ ਆਤਾ, ਇਸ ਪੇ ਮੁਝੇ ਲਾਈਟਸ ਆਤੀ ਹੈ, ਮੈਂ ਪ੍ਰੈਸ ਕਰਤੀ ਹੂੰ ਫਿਰ ਮੁਝੇ ਸਕਰੀਨ ਪੇ ਨੰਬਰ ਆਤਾ ਹੈ। ਯੇ ਆਪਕਾ ਕੋਈ ਫਾਲਟ ਨਹੀਂ ਹੈ, ਹਮ ਆਪਕੋ ਨਹੀਂ ਬਲੇਮ ਕਰਤੇ। ਤੋ ਕਭੀ ਨਹੀਂ ਸੋਚਨਾ ਕਿ ਮੈਂ ਕਿਸੀ ਕਾ ਫੋਨ ਕਭੀ ਜਾਨ ਬੁੱਝ ਕੇ ਯਾ ਐਸੇ। ਕਭੀ ਨਹੀਂ ਸੋਚਤੇ, ਆਪਕੇ ਲਈ ਤਾਂ ਸਭੀ ਏਕ ਹੈ। ਨਹੀਂ, ਹਾਂਜੀ, ਮੈਂ ਕਭੀ ਐਸਾ ਨਹੀਂ ਸੋਚਾ, ਲੇਕਿਨ ਕਿਆ ਕਾਲ ਨਹੀਂ ਲਗਤੀ, ਜੈਸੇ ਕੱਲ ਬਹੁਤ ਇੰਪੋਰਟੈਂਟ ਡੇ ਹੋਤਾ ਹੈ, ਵੈਨਸਡੇ ਜੈਸੇ ਥਾ। ਹਾਂਜੀ, ਤੋ ਸਭੀ ਕੋ ਹੋਤਾ ਹੈ ਕਿ ਚਲੋ ਹਮੇ। ਅੱਛਾ, ਕੱਲ ਥਰਸਡੇ ਥਾ, ਥਰਸਡੇ ਕੋ ਹਮ ਫਿਰ ਸੇ ਕਰ ਰਹੇ ਥੇ ਰੈਮੇਡੀਜ਼, ਕਿਉਂਕਿ ਜੋ ਇਤਨੀ ਸਾਰੀ ਈਮੇਲਸ ਥੀ
मैं चाहती थी कि उनको एक हफ्ता इंतजार ना करना पड़े, इसलिए कल मैं वो ईमेल्स पढ़ रही थी। थैंक यू, कल मेरे को रिप्लाई मिल गया तो मैं कंफ्यूजन थी। वैसे आज भी मेरे पे ना वैसे पपीता के जो सीड थे ना अंकल जी, ने भी पूछ लेना। हाँ। तो मैंने तो उसको ना ग्रो करने के लिए रखे थे, भी चलो इंडिया किसी तरह ले जाऊंगी, भी बहुत अच्छा पपीता था। अच्छा। लेकिन मैंने उसको ना ड्राई कर लिया, तो मैंने कल क्या किया फिर वही ड्राई तेल में डाल दिए सीड। अच्छा। चलो जो उसका रिजल्ट निकलेगा निकलेगा, एक को मेक श्योर ये करना की फ्रेश पपीता के सीड डालने हैं या ड्राई वाले डाल। चलो ठीक है, फिर ये तो थोड़ा वेट कर लेते हैं, फिर जब अंकल से बात होगी। अंकल जी जो है ना, हाँ, हतवारी लाल अंकल जी, वो मैं भी खन्ना की हूँ, अगर वो फोन सुन रहे हैं तो प्लीज आप उनको मेरा नंबर दे देना। शहरी जी मैंने आपको ईमेल किया हुआ है। हाँ, नंबर ठीक है, जरूर। तो वो मेरे को भी कॉल कर सकते हैं या मैं उनको कॉल कर लूंगी, मेरे को आप सेंड कर देना। ठीक है, जो है एरिया कोड नंबर। ठीक है मीता जी, चलो अभी फोन रखना नहीं है, सुनाओ क्या सुना रहे हो फिर। अच्छा, आज मैं थोड़ा सा गाना आपके लिए सुनाऊंगी। थैंक यू। हाँ जी, हिंदी गाना सुनाती हूँ आपको। हाँ जरूर। दिल तड़प तड़प के कह रहा है आ भी जा, ये हमसे आंख ना चुरा, तुझे कसम है आ भी जा, तू नहीं तो ये बहार क्या बहार है, गुल नहीं खिले कि तेरा इंतजार है, दिल तड़प तड़प के कह रहा है आ भी जा, बस जी सर। ओके थैंक यू। लो जी, मीता जी ने अपनी दिल दी गल कहती है, सिंगर्स दे वास्ते कही है कि ये जड़े पहुंचे नहीं हुन तक। हां जी सत श्री अकाल। हां जी सत श्री अकाल जी। जी मैं कल भी एदा घंटा लांदी रही, परसों भी। जी ते लगदा नहीं सी तुहाडा। हां जी प्लीज दसो। मैं अगे भी दो वारी नंबर भी दित्ता सी, मैं जेड़ा पुछया सी ना भी एक बच्चा जेड़ा 14-15 साल दा। हां जी। छोटा नहीं है किसी तरह भी, दवाई भी पीजीआई तक काफी चली है, फिर सिर्फ अंकल जी ने पुछना सी। ओके ਤੇ ਹੁਣ ਤੁਸੀਂ ਆਪਣਾ ਨੰਬਰ ਦੇ ਦਿਓ ਮੈਨੂੰ, ਲਿਖਾ ਦਿਓ। ਨੰਬਰ ਮੈਂ ਦੋ ਵਾਰੀ ਦਿੱਤਾ ਸੀ ਪਹਿਲਾਂ ਵੀ ਤੁਹਾਨੂੰ, 9-5। ਹਾਂਜੀ। 568। ਹਾਂਜੀ। ਤੇ 2899। ਅੱਛਾ, ਪਰ ਇਹ ਮੈਂ ਹੁਣ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਨੰਬਰ ਮੇਰੇ ਵੱਲੋਂ ਅੰਕਲ ਦੇ ਵੱਲੋਂ ਮੈਸੇਜ ਜਿਹੜਾ ਜਦੋਂ ਵੀ ਟਾਈਮ ਮਿਲਦਾ, ਜਿਸ ਤਰ੍ਹਾਂ ਕਿ ਕੱਲ੍ਹ ਪ੍ਰੋਗਰਾਮ ਚ ਅੰਕਲ ਆਏ ਸੀ, ਪਰਸੋਂ ਆਏ ਸੀਗੇ, ਉਹਨਾਂ ਨੂੰ ਬ੍ਰੇਕ ਦੇ ਦੌਰਾਨ ਵੀ ਮੈਂ ਅੱਧਾ ਘੰਟਾ ਮੈਂ ਤਾਂ ਲੱਗੀ ਰਹੀ ਕੱਲ੍ਹ ਵੀ ਪਰਸੋਂ ਵੀ। ਹਾਂਜੀ, ਤੇ ਹੁਣ ਉਹਨਾਂ ਦੇ ਉੱਪਰ ਹੈ, ਉਹ ਫੋਨ ਕਰਦੇ ਆ ਨਹੀਂ ਕਰਦੇ, ਕੀ ਵਜ੍ਹਾ ਹੈਗੀ ਆ ਉਸ 'ਚ। ਹੁਣ ਮੈਂ ਜਿਹੜੀ ਆਪਣੇ ਵੱਲੋਂ ਇਮਾਨਦਾਰੀ ਨਾਲ ਤੁਹਾਡੇ ਮੈਸੇਜਸ ਪਹੁੰਚਾ ਦੇਣੀ ਆ। ਨਹੀਂ ਤਾਂ ਨਹੀਂ, ਤੁਹਾਡੇ ਤੇ ਮੈਂ ਅੱਜ ਤਾਂ ਸਾਰੇ ਕੰਮ ਛੱਡ ਗਿਆ ਸੀ, ਤੁਹਾਡਾ ਪ੍ਰੋਗਰਾਮ ਦੇਖੀਦਾ। ਥੈਂਕ ਯੂ ਥੈਂਕ ਯੂ। ਤੁਸੀਂ ਨਾ 2 ਦਿਨ ਦਵਾਈਆਂ ਦਾ ਜਿਹੜਾ 2 ਦਿਨ ਰੱਖੋ, ਕਿ 1 ਦਿਨ ਤਾਂ ਲੋਕਾਂ ਦੇ ਕਾਲ ਹੀ ਨਹੀਂ ਮਿਲਦਾ। ਤੁਸੀਂ ਗੱਲ ਸੁਣੋ, ਇਹ 2 ਦਿਨ ਦੇ ਕਰਦੇ ਕਰਦੇ ਨਾ ਇਹ ਪੂਰਾ ਹਫਤਾ ਹੀ ਚੱਲ ਜਾਂਦਾ ਹੈ, ਉਹ ਇਸ ਕਰਕੇ ਕਿਉਂਕਿ ਅੱਜ ਵੀ ਦੇਖੋ ਆਪਾਂ ਕਿੰਨੀਆਂ ਗੱਲਾਂ ਦਵਾਈਆਂ ਬਾਰੇ ਕਰ ਰਹੇ ਹਾਂ। ਜੀ, ਦੁਨੀਆ ਨੂੰ ਬਹੁਤ ਫਾਇਦਾ ਹੋ ਗਿਆ ਹੈ ਨਾ ਛੋਟੀਆਂ ਦਵਾਈਆਂ ਨਾਲ। ਨਹੀਂ ਠੀਕ ਗੱਲ ਹੈ, ਫਾਇਦਾ ਕਰਨ ਵਾਲੇ ਤੇ ਉੱਪਰ ਸਾਡੇ ਰੱਬ ਬੈਠੇ ਨੇ, ਉਹ ਸਭ ਸਭ ਦਾ ਭਲਾ ਕਰਨ ਅਸੀਂ ਇਨਸਾਨ ਕੋਸ਼ਿਸ਼ ਕਰਦਾ ਹੈ। ਹਾਂਜੀ, ਲੋਕਾਂ ਨੂੰ ਫਾਇਦਾ ਹੁੰਦਾ ਸਿਰ ਕੇ, ਅਸੀਂ ਕਹਿੰਦੇ 2 ਦਿਨ ਰੱਖੋ ਨਾ, ਲੋਕਾਂ ਦੇ ਕਾਲਾਂ ਹੀ ਨਹੀਂ ਮਿਲਦੀਆਂ ਉਸ ਵੇਲੇ। ਓਕੇ, ਦੁਨੀਆ ਹੈ ਤਾਂ ਬਿਮਾਰੀਆਂ ਦੀ ਮਾਰੀ। ਸਹੀ ਗੱਲ ਹੈ, ਸੱਚੀ ਗੱਲ ਹੈ। ਬਾਕੀ ਗਾਣੇ ਗੁਣੇ ਅੱਜ ਤਾਂ ਅਸੀਂ ਕੁਝ ਨਹੀਂ ਇੰਨਾ ਤਾਂ ਅਸੀਂ ਨਹੀਂ ਰੱਖਦੇ, ਅਸੀਂ ਕਹਿੰਦੇ ਵੀ ਜਿਹੜਾ ਕਿਸੇ ਦਾ ਫਾਇਦਾ ਹੋਵੇ। ਸਹੀ ਗੱਲ ਹੈ ਨਾ, ਦੇਖੋ ਭੈਣ ਜੀ, ਸਾਰਿਆਂ ਦੀ ਜਿਹੜੀਆਂ ਇੱਛਾਵਾਂ ਨੇ ਹਰ ਦਿਨ, ਉਹ ਤੇ ਮਤਲਬ ਪੂਰੀਆਂ ਨਹੀਂ ਹੋ ਸਕਦੀਆਂ, ਥੋੜਾ ਜਿਹਾ ਮਨ ਨੂੰ ਹੋਰ ਪਾਸੇ ਨੂੰ ਲੈ ਕੇ ਜਾਣਾ ਵੀ ਬੜਾ ਜ਼ਰੂਰੀ ਹੁੰਦਾ ਹੈ। ਸੋ ਜਿਹੜੇ ਦਰਸ਼ਕ ਨੇ ਉਹ ਹਰ ਤਰੀਕੇ ਦੇ ਮੰਨਦੇ ਨੇ, ਮੈਨੂੰ ਆਪ ਨੂੰ ਬਹੁਤ ਸ਼ੌਕ ਹੈਗਾ ਗਾਣਿਆਂ ਦਾ, ਮੈਨੂੰ ਲੱਗਦਾ ਹੈ ਕਿ ਇੱਕ ਦਿਨ ਦੇ ਵਿੱਚ ਕੋਈ ਬਿਮਾਰੀ ਠੀਕ ਨਹੀਂ ਹੋ ਜਾਏਗੀ, ਇੱਕ ਦਿਨ ਦੇ ਵਿੱਚ ਕੋਈ ਦਵਾਈ ਨੁਕਤਾ ਬੂਟੀ ਇੰਡੀਆ ਤੋਂ ਨਹੀਂ ਆ ਜਾਏਗੀ, ਤੇ ਕਿਉਂ ਨਾ ਜਾਂਦੇ ਜਾਂਦੇ ਜਿਹੜਾ ਹਫਤਾ ਸਾਡਾ ਬੀਤ ਰਿਹਾ ਖਤਮ ਹੋ ਗਿਆ, ਉਸ ਨੂੰ ਕੁਝ ਮਜ਼ੇਦਾਰ ਜਿਹੇ ਗਾਣੇ ਗਾਈਏ, 2-2, 4-4 ਲਾਈਨਾਂ ਮੈਨੂੰ ਸਮਝ ਨੀ ਆਈ ਗੱਲ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਥੈਂਕ ਯੂ ਸੋ ਮਚ। ਹਾਂਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਜੀ ਕੀ ਹਾਲ ਚਾਲ ਹੈ, ਕੌਣ ਬੋਲ ਰਹੇ ਹੋ? ਹਾਂਜੀ, ਅਸੀਂ, ਮੈਂ ਅੰਡਿਆਣਾ ਤੋਂ ਗੁਰਦੀਸ਼ ਕੌਰ ਬੋਲਦੀ ਆ। ਹਾਂਜੀ ਸ਼ੈਰੀ ਜੀ, ਕੀ ਹਾਲ ਆ? ਮੈਂ ਬਿਲਕੁਲ ਠੀਕ ਆ ਜੀ, ਤੁਸੀਂ ਸੁਣਾਓ? ਹਾਂਜੀ ਠੀਕ ਆ। ਅਸੀਂ ਤੁਹਾਡਾ ਪ੍ਰੋਗਰਾਮ ਤਾਂ ਮੈਨੂੰ ਆਲਮੋਸਟ ਮਹੀਨਾ ਹੋ ਗਿਆ ਚੈਨਲ ਲਵਾਇਆ ਨੂੰ, ਰੋਜ਼ ਦੇਖੀਦਾ ਆ। ਅੱਛਾ, 1 ਮਹੀਨੇ ਤੋਂ ਚੈਨਲ ਲਵਾਇਆ ਤੁਸੀਂ?
मेरा सुनन दा दिन हैगा सो कुछ तुसी सुनाओ फिर जरूर सुनावांगे भी जरूर पर एक थोड़ी रिक्वेस्ट है वो बात करूंगे पहला थानू मैं एक बोली सुनावा सुनाओ आवे नाजरा जावे नाजरा आवे नाजरा जावे नाजरा बोता बन दरवाजे बे बोते तेरे नूका दा टोकरा तैनू दो प्रसादे निम हेठ कत दी दी गूंज सुने दरवाजे निम हेठ कत दी दी अच्छा हुन की रिक्वेस्ट सीगी ओ भी दस दियो हां जी मेरा बेटा 30 साल दा है जी मेनू पता है अज सुनने दा प्रोग्राम है वधिया गाने दा पर मैं चैनल लेट लवाया करके मेनू पता नहीं हैगा ओदे शरीर ते गटियां आया शरीर विच बन गई ओ डॉक्टर कहंदे कोलेस्ट्रॉल आ कोलेस्ट्रॉल है अच्छा हां जी ओके ते कोलेस्ट्रॉल वास्ते मैं ब्रेक दे दौरान थोड़े नाल गल करदी हां तुसी कर लो जी ब्रेक ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅਸੀਂ ਟਰੰਟਕ ਫਾਰਮ ਵੱਲੋਂ ਸਾਰੇ ਸਟਾਫ ਵੱਲੋਂ ਬੋਲ ਰਹੇ ਹਾਂ ਅਤੇ ਵਿਸਾਖੀ ਦੀਆਂ ਅਤੇ ਪਰੇਡ ਦੀਆਂ ਸਾਰੇ ਜਗਤ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਡੀਜੀਐਨ ਫੈਮਿਲੀ ਮੈਡੀਸਿਨ ਦੀ ਪੂਰੀ ਟੀਮ ਵੱਲੋਂ ਵਿਸਾਖੀ ਅਤੇ ਸਿੱਖ ਦੇ ਪਰੇਡ ਦੀਆਂ ਲੱਖ ਲੱਖ ਵਧਾਈਆਂ ਲੈਂਸਿੰਗ ਮਿਸ਼ੀਗਨ ਵਿੱਚ ਖਾਲਸੇ ਦੇ ਜਨਮ ਦਿਹਾੜੇ ਤੇ ਗੁਰੂ ਨਾਨਕ ਸਿੱਖ ਸੈਂਟਰ ਲੈਂਸਿੰਗ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ महान नगर कीर्तन अते विसाखी मेला 26 अप्रैल शनिवार भोग श्री अखंड पाठ साहिब जी सवेरे 7 बजे श्री गुरुद्वारा साहिब विखे इस मौके प्रसिद्ध कीर्तनीय शब्द कीर्तन राही संगता नु निहाल करनगे सभ्याचारक प्रोग्राम पेश करनगे गायक मनमोहन वारिस कमलवीर ते संगता इस समागम ते मुख मेहमान वजो पहुँच रहे हैं पांचोली स्थान है अडाडो रिवर फ्रंट पार्क 300 नॉर्थ ग्रैंड एवेन्यू लैंसिंग मिशिगन 48933 वधेरे जानकारी लिए संपर्क करो इना नंबर ते मिराज बैंकेट हॉल एंड रेस्टोरेंट वेडिंग होवे या बर्थडे पार्टी मिराज है परफेक्ट हर सेलिब्रेशन ले मिराज इंडियन क्यूजिन विद प्रॉपर सिटिंग फैसिलिटी विजिटर्स में प्राइवेट पार्किंग फैसिलिटी भी अवेलेबल है हाथों की अपनी दास्तां होती है कभी सृष्टि तो कभी विनाश ये देखती है कभी ये सहारा तो कभी विश्वास सदियों से ये खिलाए पीढ़ियों को निवाला और हर निवाले में हो शक्ति भोग आटा जब हाथों से खिलानी है दो वक्त की रोटी तो वो जरूर हो शक्ति भोग आटे से बनी अपने देश का नंबर 1 आटा सारे सिख भाईचारे नू पंजाब जूलर वलो विसाखी दियां लख लख वधाइयां ਅਤੇ 26 ਅਪ੍ਰੈਲ ਸ਼ਨੀਵਾਰ ਨੂੰ ਸਿੱਖ ਡੇ ਪਰੇਡ 'ਤੇ ਸਾਰੇ ਹੁੰਮ ਹਮਾ ਕੇ ਪਹੁੰਚੋ ਅਤੇ ਰੌਣਕ ਨੂੰ ਵਧਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅਸੀਂ ਟਰੰਟਕ ਫਾਰਮ ਵੱਲੋਂ ਸਾਰੇ ਸਟਾਫ ਵੱਲੋਂ ਬੋਲ ਰਹੇ ਹਾਂ ਅਤੇ ਵਿਸਾਖੀ ਦੀਆਂ ਅਤੇ ਪਰੇਡ ਦੀਆਂ ਸਾਰੇ ਜਗਤ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਡੀਜੀਐਨ ਫੈਮਿਲੀ ਮੈਡੀਸਿਨ ਦੀ ਪੂਰੀ ਟੀਮ ਵੱਲੋਂ ਵਿਸਾਖੀ ਅਤੇ ਸਿੱਖ ਦੇ ਪਰੇਡ ਦੀਆਂ ਲੱਖ ਲੱਖ ਵਧਾਈਆਂ ਲੈਂਸਿੰਗ ਮਿਸ਼ੀਗਨ ਵਿੱਚ ਖਾਲਸੇ ਦੇ ਜਨਮ ਦਿਹਾੜੇ ਤੇ ਗੁਰੂ ਨਾਨਕ ਸਿੱਖ ਸੈਂਟਰ ਲੈਂਸਿੰਗ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ महान नगर कीर्तन अते विसाखी मेला 26 अप्रैल शनिवार भोग श्री अखंड पाठ साहिब जी सवेरे 7 बजे श्री गुरुद्वारा साहिब विखे इस मौके प्रसिद्ध कीर्तनीय शब्द कीर्तन राही संगता नु निहाल करनगे
सभ्याचारक प्रोग्राम पेश करेंगे गायक मनमोहन वारिस कमल हीर से संतार। इस समागम के मुख्य मेहमान वजो पहुंच रहे हैं पांचली स्थान है अडाडो रिवर फ्रंट पार्क 300 नॉर्थ ग्रैंड एवेन्यू लैंसिंग मिशिगन 48933। वधेरे जानकारी लिए संपर्क करो इना नंबर ते। मिराज बैंकेट हॉल एंड रेस्टोरेंट, वेडिंग होवे या बर्थडे पार्टी, मिराज है परफेक्ट हर सेलिब्रेशन ले। मिराज इंडियन क्यूजिन विद प्रॉपर सिटिंग फैसिलिटी, विजिटर्स ले प्राइवेट पार्किंग फैसिलिटी भी अवेलेबल है। हाथों की अपनी दास्तां होती है, कभी सृष्टि तो कभी विनाश, ये देखती है कभी ये सहारा तो कभी विश्वास। सदियों से ये खिलाए पीढ़ियों को निवाला और हर निवाले में हो शक्ति भोग आटा। जब हाथों से खिलानी है दो वक्त की रोटी तो वो जरूर हो शक्ति भोग आटे से बनी, अपने देश का नंबर वन आटा। सारे सिख भाईचारे नू पंजाब जूलर वल्लों विसाखी दियां लख लख वधाइयां अते 26 अप्रैल शनिवार नू सिख डे परेड ते सारे हुम हमा के पहुंचो अते रौनक नू वधाओ। वाहेगुरु जी का खालसा, वाहेगुरु जी की फतेह। वेलकम बैक। हां जी सुरेंद्र शिंदा जी, साडे स्टूडियो च सत श्री अकाल जी, आया नु थैंक यू सो मच। पहुंच गए ने थाडे मनपसंद सिंगर, हुन सुन लो इना तो जो सुनना तुसी हैगा, ताई करके मैं आज तक गाना नहीं गाया सीगा मैं क्या हुन शिंदा जी तो सुनांगे असी। सो किद्दां दा रिहा थाडा सफर ट्रैवल? बड़ा अच्छा रिहा जी, बड़ा अच्छा रिहा, अच्छा लगदा है। हां जी, क्योंकि वर्ल्ड दे विच अगर सब तो ज्यादा तादाद दे विच साडे पंजाबी ने, हाँ जी, ओ न्यूयॉर्क दे विच है। बिल्कुल ठीक है। और बड़े जिंदा दिल ते प्यार मोहब्बत दे नाल भरपूर, हाँ जी, पंजाबियां दा भरिया होया न्यूयॉर्क, जिथे आउण दे विच थकावट महसूस ही नहीं हुंदी। वाह वाह, बड़ा अच्छा लग्या मैनूं। वेरी नाइस। ओके प्यारे दर्शको, अज जो तुसी हुण इस वक्त सानूं फोन कॉल्स करोगे असी चार टिकटां तुहानूं देणियां हैगियां बिल्कुल मुफ्त मुफ्त मुफ्त। ठीक है शिंदा भाई जी? सही गल है जी। ठीक है, ओ असी क्यों देंगे उन्हां नूं, कुछ तुसी दसो कि की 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 सुणांगे आपां इन्हां ते, जे कोई तुहानूं वधिया जिहा सवाल पुछण जां कोई गाणा गा के सानूं सुणान, पर तुहाडे सामने की असी गाणा गांदे चंगे नहीं लगदे। सो मेरा ख्याल है चार टिकटां क्यों दित्तियां जा रहियां? हां, इस बारे मेरा ख्याल है तुहानूं ज्यादा पता है। ओ, इस क्योंकि मैं तो आ ही रहा अजे, तो मैं तो इन्ना ही है कि सब तो पहला जो मेरा फर्ज है गुरु फतेह। हाँ, वाहेगुरु जी का खालसा, वाहेगुरु जी की फतेह। और बसाखी दे उस त्यौहार दियाँ जिस त्यौहार नूं आपां 364 दिन लगातार उड़ीकते हैं, वो बसाखी अज इत्थे बड़े शानो शौकत नाल मनाई जा रही है। और उस विसाखी दे विच ही कुल दुनिया दे पंजाबी अज इत्थे हाजिर हो रहे ने, कल नूं मेरा ख्याल है। बिल्कुल। सो ये तुसी दसोंगे कि केड़े ओ भागां वाले ने जिन्हां नूं ये चार टिकटां नसीब होणगे? हले बणनगे ओ भागां वाले। हाँ जी, ओ कॉल करनगे सानूं। अच्छा जी, फिर असीं तुसी डिसाइड करोंगे। चलो मैं डिसाइड करूंगा, पर असीं उहनां दे उहनां नूं टिकटां जिहड़ियां दे देंगे, जिस करके वह कल पहले सानूं मिलणगे सिख डे परेड ते। और उस तो बस सिख डे परेड तुहानूं सारयां नूं पता है ना, एक ओंकार चैनल, साधना टीवी, संगत टीवी ते गैट पंजाबी ते सीधा प्रसारण पूरी दुनिया विच सिख डे परेड दा होएगा। और उस तो बाद अगले दिन डे एंड नाइट टीवी ते टाइम्स नाउ ते सिख डे परेड विखाई जाएगी। पहले असीं सिख डे परेड ते अपनी आइडेंटिटी दसांगे, इंजॉय करांगे, उस तो बाद शामिल होवांगे असीं विसाखी मेले ते। सो शिंदा भाजी, विसाखी मेले ते लई तुसीं आए हैगे हो, ऑडियंस दी जे आपां गल करदे आं इंडिया दे विच और इत्थे, तुहानूं लगदा वी ऑडियंस च कोई फर्क हैगा? मैनूं
कोई ज्यादा फर्क नहीं लगता, ज्यादा फर्क नहीं लगता, क्योंकि वो उसी पंजाब दी धरती दे ने जिस धरती ते वो खेल के खेड़ा खेड के जी। और जिंदगी दे हर हासे खेडे नू उन्होंने उत्थे सांझा कीता ते मुड़ के इत्थे आए ने, है उही कुछ है जी। सिर्फ कंट्री दा फर्क हो सकता है, कंट्री दा फर्क ते उन्हां दी सोचां उही ने, उन्हां दे ख्यालात उही ने, जोश उही है पंजाबियां दा ते जदों ओह पंजाबी साढ़े इंडिया वाले पंजाब दे पंजाबी जदों इत्थे सानू कलाकारां नू देखदे ने कि आ गए भाई बाई होरी, सो उस वेले सानू जो एनर्जी मिलदी है मेरा ख्याल ओह किते भी नहीं मिलदी। सो ओह मुबारक दिन कल नू आ रहा है, सो मैं यही दुआ करदा कि ये विसाखी सदा खुशियां लैके साढ़े वतना दे पंजाबियां लई आवे, ते शाला जिंदगी दे विच हर मुकाम नू इन्होंने हासिल किया है, जे कोई मंजिले मकसूद रह गई है ओनू भी हासिल करना। वाह वाह, वेरी नाइस। शिंदा बाजी जे गल करदे आ असी ਤੁਹਾਡੀ ਗਾਇਕੀ ਦੀ, ਤੇ ਤੁਹਾਨੂੰ ਇੱਕ ਬਖਸ਼ ਹੈ ਕਿ ਤੁਸੀਂ ਕਲਾਸੀਕਲ ਤੇ ਫੋਕ ਇਹ ਦੋਨੋਂ ਤੁਸੀਂ ਇਹਨਾਂ ਦਾ ਮਤਲਬ ਜਿਵੇਂ ਇਹਨਾਂ ਨੂੰ ਹੀ ਤੁਸੀਂ ਭਰਪੂਰ ਨਿਭਾਇਆ, ਤੇ ਕੀ ਬੇਸਿਕ ਫਰਕ ਕੀ ਹੈ ਫੋਕ ਤੇ ਕਲਾਸੀਕਲ? ਇੱਕ ਨਹੀਂ ਹੈਗੇ ਆ, ਕੁਛ ਸਾਨੂੰ ਗਾ ਕੇ ਦੱਸੋਗੇ? ਨਹੀਂ, ਮੈਂ ਵੈਸੇ ਤੁਹਾਨੂੰ ਦੱਸ ਦਿੰਦਾ। ਹਾਂਜੀ, ਕਲਾਸੀਕਲ ਗਾਇਕੀ ਦਾ ਇੱਕ ਬੇਸ ਹੈ, ਇਹ एक वहन है। क्लासिकल तो बिना जो सिंगर है वह पुर नहीं है, वो पूर्णता उन्होंने हासिल नहीं होंगी। जो उस्ताद लोग पहला होंगे सी वो पहला क्लासिकल सिखाते सी, और क्लासिकल तो बाद फिर वो देखते सी कि उन्होंने जो स्टूडेंट की सोच किधरले पासे है जी। फिर उन्होंने उस पासे तोरते सी। मेरे उस्ताद साहब जनाब जसवंत सिंह भंवरा जी, सो मैं कहना कि वाज मुर्शदा राह नहीं लभ हुंदे, दुद्धा वाज ना रिज दी खीर मिया। सो उस्ताद साहब भंवरा साहब बेशक इस दुनिया च नहीं है, पर उना दी उना दी क्यारियां उना दी फुलवाड़ियां वाकई में, सो मैनू बड़ी खुशी है कि साडा परिवार गायकी दे विच सब तो उच्चियां और बुलंदियां नू छू रहा है। उस्ताद जनाब जसवंत सिंह भंवरा साहब दे शागिर्द, मैनू बड़ी खुशी हुंदी है कि बड़े उन्हां दे शागिर्द ने जी। सो मेरे तो अलावा मनमोहन वारस जी, बिल्कुल, कमल हीर जी जी, और इन्हां दोनों भरावां दे नाल एक संगीत दा है सके ने, पर उस संगीत दा एक पूरन बरोटा है, एक ओह दरख्त है जिन्हों हर संगीत दी गल दा पता है। सो इस तो अलावा उस्ताद साहब के जिन्हें भी शागिर्द हुए ने सारे ने तरक्की की, अग्यों जिन्हें मेरे भी शागिर्द हुए ने उन्हों का दुनिया च नाम हुआ जी। चाहे अमर सिंह चमकीला जी हुए ने, चाहे कुलदीप पारस होया, चाहे सोहन सिकंदर होया, तो चाहे इस तो बाद अलावा एन डी होया, चाहे इस तो अलावा नवे शागिर्दा चो सरबजीत गोल्डी चौहान, बड़े बड़े अच्छे मुंडे अगे आ रहे ने जी। और मेरे शागिर्दां वर्गे छोटे भरा एच एस भजन जी, सो वो भी शाला उसी फुलवाड़ी दे बूटे ने जो खुशबू दे रहे ने जी। सो क्लासिकल बहुत जरूरी है। हाँ, उस तो बाद जो तुसी क्लासिकल सीख जाने हो फिर तो बहुत आसान हो जाता, चाहे फोक गाओ, चाहे तुसी गजल गायकी गाओ, लाइट क्लासिकल गाओ, क्लासिकल गाओ, चाहे भजन रंग गाओ, शब्द गायन करो, ये सारा कुछ निकलता क्लासिकल चो ही है जी। हाँ जी। अच्छा, तुहानू लोग सिंगर, एक्टर ते म्यूजिक कंपोजर दे तौर ते जानते ने, और एक्टिंग दी जे गल करिए उस वक्त जेडे पंजाबी सिंगर सीगे उन्हां दे लई एक्टिंग दे विच अपने करियर नू अजमाना वो थोड़ा जिहा ट्रिकी जिहा सीगा, क्योंकि इन्नी जल्दी सिंगर्स नू एक्सेप्ट नहीं किया जाता सी। सो किवें ए मतलब किवें मोड़ आया एक्टिंग दा? मैं कोई सच्ची गल है कोई पदेशी एक्टर तो है नहीं ये जरूर है मैं
पदाशी सिंगर कहा सकता है। मेरे बापू जी गाँवे सी जी मिस्त्री बचना राम जी, जी। मेरे नाना जी गाँवे सी जी मिस्त्री आसा राम जी। मैनू दोनों परिवारों चो गायकी मिली है जी। वो फोक गाँवे सी, बापू जी क्लासीकल गाँवे सी। सो मैं अपने आप नू गायक तो समझ सकदा, वो समझ इस करके सकदा लोग एक्सैप्ट करदे। हां जी जे लोगों ने कबूल किया मैं अपने आप नू गायक समझदा, लेकिन गायक पूर्ण होना तो सारी उम्र बंदा गाँवदा रहिंदा फिर भी खामियां रह जांदियां। हां जी सही कह। सो एज ए एक्टर जदों मैं हिट हो गया जी, हिट होने तो बाद जनाब जगजीत सिंह जी जो पुत जट्टां दे डायरेक्टर सी, बिल्कुल ठीक, उदों किहड़ा कोई इंस्टीट्यूशन हुंदे सी जां कोई एक्टिंग दे कॉलेज हुंदे सी? हां जी। ओ बस इदां ही जदों चारे पासे एक वारी सुरेंद्र छिंदा ਨੂੰ ਭਰਮਾ ਹੁੰਗਾਰਾ ਮਿਲਿਆ, ਉਹਦੀ ਗਾਇਕੀ ਨੂੰ ਹੁੰਗਾਰਾ ਮਿਲਿਆ, ਫਿਰ ਉਹ ਮੇਰੇ ਕੋਲ ਆ ਗਿਆ, ਕਹਿੰਦਾ ਤੁਸੀਂ ਸਾਡੀ ਫਿਲਮ 'ਚ ਮਿਊਜ਼ਿਕ ਕਰਨਾ, ਗਾਣੇ ਗਾਉਣੇ ਆ ਅਤੇ ਇਸ ਤੋਂ ਇਲਾਵਾ ਐਕਟਿੰਗ ਵੀ ਕਰਨੀ। ਮੈਂ ਕਿਹਾ ਮੈਨੂੰ ਐਕਟਿੰਗ ਉਕਟਿੰਗ ਤਾਂ ਹੈ ਨਹੀਂ ਆਉਂਦੀ। ਕਹਿੰਦੇ ਅਸੀਂ ਕਰਾ ਲਵਾਂਗੇ ਤੁਹਾਡੇ ਤੋਂ। ਸੋ ਮੈਨੂੰ ਇੰਨਾ ਹੀ ਡਾਇਰੈਕਟਰ ਸਾਹਿਬ ਨੇ ਦੱਸਿਆ ਕਿ ਆਹ ਕੈਮਰਾ ਇਹਦਾ ਫਰੰਟ ਹੈ, ਲੈਫਟ ਟੂ ਰਾਈਟ ਕਿੱਦਾਂ ਜਾਣਾ, ਰਾਈਟ ਟੂ ਲੈਫਟ ਕਿਵੇਂ ਜਾਣਾ, ਪ੍ਰੋਫਾਈਲ ਟੂ ਫਰੰਟ ਕਿਵੇਂ ਲੈਣਾ, ਡੱਕ ਕਿਵੇਂ ਕਰਨਾ। ਸੋ ਬਹੁਤ ਕੁਛ ਉਹਨਾਂ ਨੇ ਮੈਨੂੰ ਗੁਰ ਦੱਸੇ। ਤੋ ਉਹ ਮੇਰੇ ਇਸ ਐਕਟਿੰਗ ਲਾਈਨ ਦੇ ਉਸਤਾਦ ਮੈਂ ਕਹਿ ਸਕਦਾ, ਜਨਾਬ ਜਗਜੀਤ ਝੂਠ ਚੱਕ ਵਾਲੇ। ਸੋ ਬਸ ਇਸ ਤਰ੍ਹਾਂ ਮੈਂ ਫਿਲਮਾਂ ਦੇ ਵਿੱਚ ਆ ਗਿਆ। ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਮੈਂ 18 ਫਿਲਮਾਂ 'ਚ ਕੰਮ ਕੀਤਾ, ਉਹਦੇ ਵਿੱਚ ਮੇਰੀਆਂ 13 ਫਿਲਮਾਂ ਹਿੱਟ ਰਹੀਆਂ। ਹਾਂਜੀ। ਸੋ ਇਹ ਬੜੀ ਮਾਲਕ ਦਾ ਕਰਮ ਰਿਹਾ ਕਿ ਉਹ ਬੰਦੇ ਜਿਹਨੇ ਕੋਈ ਐਕਟਿੰਗ ਦਾ ਡਿਪਲੋਮਾ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ, ਲੇਕਿਨ ਇਹ ਮੈਂ ਜੋ ਸੋਚ ਕੇ ਸਮਝ ਕੇ ਡਾਇਰੈਕਟਰ ਤੋਂ ਐਕਟ ਕਰਤਾ, ਜਾਂ ਕੁਛ ਰੱਬ ਨੇ ਆਵਾਜ਼ ਇਹੋ ਜਿਹੀ ਬੇਸ ਵਾਲੀ ਦਿੱਤੀ ਸੀ ਅਤੇ ਉਹ ਕਬੂਲ ਹੋ ਗਿਆ। ਸੋ ਮੈਂ ਇਸ ਲਈ ਪਹਿਲਾਂ ਤਾਂ ਮਾਲਕ ਦਾ ਸ਼ੁਕਰਾਨਾ ਕਰਦਾ, ਫਿਰ ਆ ਜਿੰਨੇ ਤੁਸੀਂ ਸੁਣ ਰਹੇ ਹੋ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹੈ। ਤੁਸੀਂ ਸੁਰਿੰਦਰ ਛਿੰਦੇ ਨੂੰ ਗਾਇਕ ਵੀ ਮੰਨਿਆ, ਐਕਟਰ ਵੀ ਮੰਨਿਆ, ਔਰ ਮੇਰੀਆਂ ਤਰਜ਼ਾਂ ਨੂੰ ਵੀ ਕਬੂਲ ਕੀਤਾ। ਐਜ਼ ਏ ਮਿਊਜ਼ਿਕ ਡਾਇਰੈਕਟਰ ਪੁੱਤ ਜੱਟਾਂ ਦੇ ਵਿੱਚ ਮੇਰਾ ਸਾਥ, ਗਾਈਡਲਾਈਨ ਦਿੱਤੀ ਸੀ ਮੈਨੂੰ ਚਰਨਜੀਤ ਹੂਜਾ ਸਾਹਿਬ ਨੇ, ਇਹ ਉੱਚਾ ਦਰ ਬਾਬੇ ਨਾਨਕ 'ਚ ਕਮਲ ਕਾਂਤ ਜੀ ਨੇ, ਅਤੇ ਗੱਭਰੂ ਪੰਜਾਬ ਦਾ ਵਿੱਚ ਮੈਂ ਪੂਰਨ ਮਿਊਜ਼ਿਕ ਆਪ ਕੀਤਾ ਸੀ। ਸੋ ਇਸ ਤੋਂ ਇਲਾਵਾ ਇਸ ਦਿਨ ਬਾ ਦਿਨ ਹੋਰ ਅੱਛਾ ਬਣਨ ਦੀ ਕੋਸ਼ਿਸ਼ ਕੀਤੀ, ਅੱਛਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਸ਼ਿੰਦਾ ਬਾ ਜੀ, ਉਸ ਵਕਤ ਜੇ ਗਾਇਕੀ ਦੀ ਗੱਲ ਕਰੀਏ, ਫਿਲਮਾਂ ਦੀ ਗੱਲ ਕਰੀਏ, ਇਹ ਫਿਲਮਾਂ ਉਹ ਨੇ ਜਿਹੜੀਆਂ ਕਿ ਅੱਜ ਵੀ ਵੇਖ ਲਓ ਮਿਸਾਲ ਨੇ, ਔਰ ਅੱਜ ਕੱਲ੍ਹ ਦੀਆਂ ਜਿਹੜੀਆਂ ਫਿਲਮਾਂ ਨੇ ਉਹ ਆਈਆਂ ਅਤੇ ਗਈਆਂ, ਅਤੇ ਬੜਾ ਤੁਹਾਨੂੰ ਪ੍ਰਾਊਡ ਤਾਂ ਵੈਸੇ ਹੋਏ ਗਈ ਕਿ ਦੇਖੋ ਜੋ ਕੰਮ ਅਸੀਂ ਕਰ ਗਏ ਉਹ ਅੱਜ ਕੱਲ੍ਹ ਨਹੀਂ ਲੱਗਦਾ। ਐਸੀ ਗੱਲ ਨਹੀਂ ਹੈ ਬੀਬਾ ਜੀ, ਵੀ ਅੱਜ ਟੈਕਨੀਕਲੀ ਬਹੁਤ ਅੱਛਾ ਜੋ ਕੰਮ ਹੋ ਰਿਹਾ ਇਹ ਮੰਨਣ ਵਾਲੀ ਗੱਲ ਹੈ, ਉਹ ਉਸਦਾ ਕੋਈ ਮੁਕਾਬਲਾ ਹੀ ਨਹੀਂ। ਅਤੇ ਲੇਕਿਨ ਜਿਹੜੀਆਂ ਪਹਿਲੀਆਂ ਫਿਲਮਾਂ ਸੀ ਉਹਨਾਂ ਦੀ ਬਕਾਇਦਾ ਸਟੋਰੀ 'ਤੇ ਬਹੁਤ ਵਰਕ ਹੁੰਦਾ ਸੀ, ਸਟੋਰੀ ਤੋਂ ਬਾਅਦ ਸਕਰੀਨ ਪਲੇ 'ਤੇ ਹਰ ਉਹਦੀ ਟਰਨ ਪੁਆਇੰਟ ਦੇ ਉੱਤੇ ਡਾਇਰੈਕਟਰ ਦੀ ਪ੍ਰੋਡਿਊਸਰ ਦੀ ਬੜੀ ਬਹਿਸ ਹੁੰਦੀ ਸੀ। ਅਤੇ ਜੇ ਕੋਈ 20 ਰਸ ਦਾ ਪ੍ਰੋਡਕਟ ਹੈ ਅਤੇ ਉਸ ਨੂੰ ਸਾਹਮਣੇ ਰੱਖ ਕੇ ਉਸੇ ਤਰ੍ਹਾਂ ਦੀਆਂ ਤਰਜ਼ਾਂ ਬਣਾਈਆਂ ਜਾਂਦੀਆਂ ਸੀ ਅਤੇ ਡਾਇਲੋਗ ਵਗੈਰਾ ਵੀ ਉਸੇ ਤਰ੍ਹਾਂ ਦੇ ਲਿਖੇ ਜਾਂਦੇ ਸੀ ਅਤੇ ਕੌਮੇਡੀ ਦਾ ਪੱਖ ਵੀ ਬਹੁਤ ਮਜ਼ਬੂਤ ਰੱਖਿਆ ਜਾਂਦਾ ਸੀ। ਐਵੇਂ ਨਹੀਂ ਲੋਕ ਅੱਜ ਵੀ ਉਸ ਜ਼ਮਾਨੇ ਦੇ ਖਰੈਤੀ ਲਾਲ ਭੈਂਗਾ ਅਤੇ KL ਸਹਿਗਲ ਅਤੇ ਗੋਪਾਲ ਸਹਿਗਲ ਅਤੇ ਸਾਡੇ ਭੀਸ਼ਮ ਪਿਤਾਵਾਂ ਕੌਮੇਡੀ ਦੇ ਮੇਹਰ ਮਿੱਤਲ ਸਾਹਿਬ, ਸੋ ਇਹਨਾਂ ਲੋਕਾਂ ਨੇ ਬਹੁਤ ਕੰਮ ਕੀਤਾ। ਅੱਜ ਕੌਮੇਡੀ ਫਿਲਮਾਂ ਦਾ ਯੁੱਗ ਹੈਗਾ, ਬਿਹਤਰ ਯੁੱਗ ਹੈ, ਲੇਕਿਨ ਇੱਕੋ ਹੀ ਚੀਜ਼ ਲਗਾਤਾਰ ਆਉਣ ਆਉਣ ਕਰਕੇ ਲੋਕ ਹੁੱਬ ਗਏ ਨੇ। ਹੁਣ ਫਿਰ ਇੱਕ ਵਾਰੀ ਜਦੋਂ ਜੱਟ ਬੋਇਜ਼ ਹਿੱਟ ਹੋਈ ਹੈ, ਉਹ 'ਚ ਐਕਸ਼ਨ ਸੀ, ਕੌਮੇਡੀ ਵੀ ਸੀ, ਸੋ ਕੁੱਲ ਮਿਲਾ ਕੇ ਗਾਣੇ ਉਹਦੇ 'ਚ ਸੀਗੇ, ਉਹੀ ਜੋਸ਼ੀਲੇ ਗਾਣੇ, ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ, ਸੋ ਬਹੁਤ ਹਿੱਟ ਹੋਏ। ਸੋ ਇਹ ਚੀਜ਼ ਹੈ ਕਿ ਜਿਵੇਂ ਜਿਹੜਾ ਤੁਹਾਡਾ ਸਵਾਲ ਸੀ ਕਿ ਪੁਰਾਣੀਆਂ ਫਿਲਮਾਂ ਅਤੇ ਅੱਜ ਦੀਆਂ ਫਿਲਮਾਂ ਦਾ
ਕੀ ਕੰਟਰਾਸਟ ਸੀ ਉਹ ਮੈਂ ਕਲੀਅਰ ਕੀਤਾ। ਦੇਖੋ ਜਿਹੜਾ ਉਹ ਡਾਇਲੋਗ ਮੈਨੂੰ ਯਾਦ ਹੈ ਤੁਹਾਡੀ ਫਿਲਮ ਦਾ, ਜਿਸ ਦੇ ਵਿੱਚ ਗੁੱਗੂ ਗਿੱਲ ਜੀ ਨੇ ਬੋਲਿਆ ਸੀ ਮੈਨੂੰ ਅੱਗ ਦੇ ਪਾਂਬੜ ਚੰਗੇ ਲੱਗਦੇ ਨੇ ਸੋਹਣਿਆ, ਅਤੇ ਧੁੱਪ ਦੀ ਲੋ ਤੋਂ ਜਿਹੜੀ ਹੈਗੀ ਧੁੱਪ ਦੀ ਧੂਣੀ ਤੋਂ ਨਫ਼ਰਤ ਹੈ, ਉਹ ਉਸ ਉਹ ਡਾਇਲੋਗ ਉਸ ਤਰ੍ਹਾਂ ਦੇ ਦਿਮਾਗ ਦੇ ਵਿੱਚ ਰਹਿੰਦੇ ਆ। ਪਰ ਅੱਜ ਕੱਲ੍ਹ ਬਿਲਕੁਲ ਠੀਕ ਹੈ, ਟੈਕਨੋਲੋਜੀ ਚੇਂਜ ਹੋ ਗਈ ਹੈ, ਆਪਾਂ ਉਹ ਚੀਜ਼ਾਂ ਜ਼ਿਆਦਾ ਖਿਆਲ ਵਿੱਚ ਕਰਦੇ ਹਾਂ, ਪਰ ਫਰਕ ਹੈ ਇਹ ਮੈਂ ਮੰਨ ਸਕਦੀ। ਜੋ ਤੁਸੀਂ ਚਲੋ ਡਾਇਲੋਗ ਤੋਂ ਇੱਕ ਪਲੀਜ਼ ਕੁਝ ਸੁਣਾ ਦਿਓ। ਨਹੀਂ ਮੈਂ ਡਾਇਲੋਗ ਕੋਈ ਸੁਣਾ ਦਿੰਦਾ। ਹਾਂਜੀ ਦੇਖੋ ਜਿਹੜੀ ਡਾਇਲੋਗ ਡਿਲੀਵਰੀ ਹੈ ਜੀ, ਐਵੇਂ ਨਹੀਂ ਇੰਡਸਟਰੀ ਦੇ ਵਿੱਚ ਕੋਈ 25 ਸਾਲ ਹਿੰਦੀ ਫਿਲਮ ਇੰਡਸਟਰੀ 'ਚ ਰਾਜਕੁਮਾਰ ਨੇ ਰਾਜ ਕੀਤਾ, ਬਿਲਕੁਲ ਠੀਕ, ਉਹ ਆਵਾਜ਼ ਦੇ ਸਿਰ 'ਤੇ ਔਰ ਡਾਇਲੋਗ ਡਿਲੀਵਰੀ ਦੇ ਸਿਰ 'ਤੇ। ਸੋ ਇਸੇ ਤਰ੍ਹਾਂ ਜੇ ਜੌਣਾ ਮੋੜ ਹਿੱਟ ਹੋਇਆ, ਹਾਂਜੀ, ਉਹ ਜਿੱਥੇ ਗਾਣੇ ਬਹੁਤ ਜੋਸ਼ੀਲੇ ਸੀਗੇ, ਹਾਂਜੀ, ਔਰ ਉਹਦੇ ਨਾਲ ਰੱਬ ਤੁਹਾਡਾ ਭਲਾ ਕਰੇ ਡਾਇਲੋਗ ਸੀ, ਡਾਇਲੋਗ ਸੀ ਕਿ ਤੁਸੀਂ ਦੇਖਿਆ ਹੋਣਾ ਕਿ ਜਿਸ ਵੇਲੇ ਜੌਣੇ ਮੋੜ ਦੇ ਸਾਹਮਣੇ ਡੋਗਰ ਆ ਜਾਂਦਾ ਅਤੇ ਉਹਨੂੰ ਫਿਰ ਉਹ ਲਲਕਾਰਦਾ, ਕਹਿੰਦਾ ਕਿ ਯਾਰ ਮਾਰ ਕਰਨ ਵਾਲਾ ਯਾਰ ਮਾਰ ਹੀ ਕਰ ਸਕਦਾ, ਨਿਸ਼ਾਨਾ ਨਹੀਂ ਮਾਰ ਸਕਦਾ, ਹੁਣ ਤੇਰਾ ਕੀ ਬਣੂ ਡੋਗਰਾ। ਓਕੇ ਜੀ, ਬਹੁਤ ਮਜ਼ੇਦਾਰ ਗੱਲਾਂ ਹੋ ਰਹੀਆਂ ਨੇ। ਪੰਜਾਬੀ ਗਾਇਕੀ ਕਲਾਸੀਕਲ ਫੋਕ ਗਾਇਕ ਸੁਰਿੰਦਰ ਸ਼ਿੰਦਾ ਜੀ ਦੇ ਨਾਲ ਛੋਟਾ ਜਿਹਾ ਬ੍ਰੇਕ, ਬ੍ਰੇਕ ਤੋਂ ਬਾਅਦ ਤੁਸੀਂ ਪੁੱਛੋਗੇ ਉਹਨਾਂ ਤੋਂ ਸਵਾਲ ਅਤੇ ਅਸੀਂ ਦੇਵਾਂਗੇ ਤੁਹਾਨੂੰ ਟਿਕਟਾਂ ਕੱਲ੍ਹ ਦੇ ਵਿਸਾਖੀ ਮੇਲੇ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦੇ ਜਨਮ ਦਿਹਾੜੇ ਅਤੇ ਖਾਲਸੇ ਦੀ ਚੜ੍ਹਦੀ ਕਲਾ ਦੀ ਪ੍ਰਤੀਕ ਜੋ ਮਨਹਾਟਨ ਵਿੱਚ ਸਿੱਖ ਡੇ ਪਰੇਡ 27ਵੀਂ ਪਰੇਡ ਕੱਢੀ ਜਾ ਰਹੀ ਹੈ, ਆਪ ਜੀ ਸਮੂਹ ਸੰਗਤਾਂ ਨੂੰ ਸੰਤ ਪ੍ਰੇਮ ਸਿੰਘ ਜੀ ਕਲਚਰ ਸੁਸਾਇਟੀ ਵੱਲੋਂ 26 ਅਪ੍ਰੈਲ ਦਿਨ ਸ਼ਨੀਵਾਰ ਨੂੰ ਪਹੁੰਚਣ ਲਈ ਸੱਦਾ ਹੈ। ਆਪ ਜੀ ਪਹੁੰਚੋ ਅਤੇ ਪਰਿਵਾਰਾਂ ਨੂੰ ਨਾਲ ਲੈ ਕੇ ਸ਼ਮੂਲੀਅਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਗੁਰੂ ਪਿਆਰੀ ਸਾਧ ਸੰਗਤ ਜੀਓ, ਦੁਨੀਆਂ ਦੇ 6ਵੇਂ ਸ਼ਕਾਲਰ, ਭਾਰਤ ਦੇ ਸੰਵਿਧਾਨ ਦੇ ਰਚਨਹਾਰ, ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਜਨਮ ਦਿਹਾੜਾ 4 ਮਈ ਦਿਨ ਐਤਵਾਰ ਨੂੰ ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਵਿਖੇ 6201 ਬਰੋਡਵੇ 'ਤੇ ਬੜੇ ਹੀ ਸ਼ਰਧਾ, ਪਿਆਰ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਆਪ ਸਰਬਤ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਹੁਮ ਹਮਾ ਕੇ ਗੁਰੂ ਚਰਨਾਂ ਵਿਖੇ ਪਹੁੰਚੋ। ਇਹਨਾਂ ਮਹਾਨ ਸਮਾਗਮਾਂ ਦੇ ਵਿੱਚ ਗੁਰੂ ਪੰਥ ਦੇ ਮਹਾਨ ਕੀਰਤਨੀਏ, ਢਾਡੀ ਸਾਹਿਬਾਨ, ਕਥਾਵਾਚਕ ਅਤੇ ਕੌਮ ਦੇ ਮਹਾਨ ਬੁਲਾਰੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਕੀਤੇ ਹੋਏ ਉਪਕਾਰਾਂ ਨੂੰ ਆਪ ਸਰਬਤ ਸੰਗਤ ਦੇ ਨਾਲ ਸਾਂਝਿਆ ਕਰਨਗੇ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। You've worked hard for your money. You deserve to feel secure about your bank. At Indus American Bank, our focus is to build relationships on trust and integrity. Unlike other banks, we speak your language. And our professional staff is here not just to meet your expectations, but to exceed them. Forget fees and start doing the most with your money. Online banking and bill pay, money transfers, and totally free checking. Come to Indus. Let's grow together. Visit us at these convenient locations or log on to IndusAmericanBank.com. Member FDIC. ਅੰਬਾ ਜੂਲਰ, ਹਰ ਕਿਸੇ ਦੀ ਪਹਿਲੀ ਪਸੰਦ। ਵੈਸਟਰਨ ਤੇ ਟ੍ਰੈਡੀਸ਼ਨਲ ਜੂਲਰੀ ਦੀ ਵੈਰਾਈਟੀ ਦੀ ਹੈ ਪਰਮਾਰ। ਹਰ ਤਰ੍ਹਾਂ ਦੀ ਪਾਰਟੀ, ਵੈਡਿੰਗ, ਓਕੇਸ਼ਨ ਲਈ ਤੁਹਾਨੂੰ ਕਰਦਾ ਹੈ ਤਿਆਰ। ਨਾਲ ਹੀ ਅਵੇਲੇਬਲ ਹਨ 24-ਕੈਰਟ ਗੋਲਡ ਕੁਆਇਨਸ ਤੇ ਸਪੈਸ਼ਲ ਗਿਫਟਸ। ਅੰਬਾ ਜੂਲਰ, 3713 74th ਸਟਰੀਟ, ਜੈਕਸਨ ਹਾਈਟਸ, ਨਿਊਯਾਰਕ। ਫੋਨ 7186392300। अपने देश की सभ्यता, अपने ही लोग, अपनी मातृभूमि आपके पास लाते हुए अपने देश की हर ग्रोसरी, आपका अपना अपना बाजार। अपना बाजार, कैश एंड कैरी,
with locations in New York and New Jersey. The latest Apna Bazaar location and the largest Indian grocery store in New York is now open in Hicksville. Apna Bazaar. Farm fresh produce and grocery. Now fresh fruits, vegetables, spices, dairy products and grocery in competitive price. The whole new range to Hadian daily needs like. Achi visit karo best offers like. Farm fresh 10102 116th Street, Richmond Hill, New York 11419. Call 718-577-0022. वेलकम बैक जी, की हाल है दर्शकों? सुरेंद्र शिंदा जी साढ़े नाल स्टूडियो दे विच मौजूद ने और उन्होंने लिए कहा जाता है कि यार होवे इक होवे लख वर्गा, शिंदे दी बलौरी जी ही अख वर्गा। यारा नाल उच्ची होनी शान चाहिदी है, गल उमरा दी नहीं मित्रो, शरीर विच जान चाहिदी है। ओके, सो साढ़े सवाल जिहड़े ने तैयार ने, क्योंकि कल तुसी जीत सकते हो विसाखी मेले दीआं टिकटां। और सवाल, पहला सवाल शिंदा जी दी जिहड़ी है पसंद दा सवाल हैगा, उन्हां दे वल्लों दित्ता गया सवाल हैगा। तुसी फोन करके इस सवाल दा जवाब दसोगे। जिहड़े पंज सिंह नवाजे गए सी साडे गुरुआं दे वल्लों, ते ओह उन्हां सिंघां दे तरतीब नाल सानूं नां दसो जेकर तुहानूं पता ने। बहुत औखा सवाल नहीं हैगा, पर तुसी जीत सकदे हो कल दे विसाखी मेले दीआं टिकटां। ओके जी, हुण फोन कॉल लईए नाल नाल गल्लां। हां जी, सत श्री अकाल जी। सत श्री अकाल, कौन गल कर रहे हो? हां जी, सत श्री अकाल जी। हां जी जी, मैं शरी जी ने गल करना सी। हां जी, मैं बोल रही हां, मेनू नुक्ता ना पुछियो कोई। साडे नाल बहुत ही मशहूर गायक जिन्हां दी मैं पहचान जिहड़ी है ना, ओह बार-बार दसनी जरूरी नहीं समझदी हां, ते उन्हां तों अज तुसी कुछ पुछना हैगा, ते अज मौका है तुहाडे कोल, लाइव प्रोग्राम चल रहा है। हां जी शेर जी, मैं समझदी हां, प्लीज मैनूं 1 साल हो गया कॉल करदी नूं। हां जी, मैं अपने बेटे ਦੇ ਪੁੱਛਣਾ ਸੀ, ਉਹ 11 ਸਾਲ ਦਾ ਆ ਜੀ। ਅੱਛਾ, ਤੁਸੀਂ ਮੈਨੂੰ ਇਸ ਵਕਤ ਸਿਰਫ ਆਪਣਾ ਫੋਨ ਨੰਬਰ ਲਿਖਾਓ। ਹਾਂ ਜੀ ਹਾਂ ਜੀ, ਮੇਰਾ ਫੋਨ ਨੰਬਰ 661 ਹਾਂ ਜੀ 675 ਹਾਂ ਜੀ 5419 5419। ਮੇਰਾ ਪ੍ਰਚੋਤਮ ਜੀ ਨੂੰ ਨੰਬਰ ਦੇ ਦਿਓ, ਬਹੁਤ ਜ਼ਰੂਰੀ ਆ। ਪਲੀਜ਼ ਜੀ। ਠੀਕ ਹੈ ਠੀਕ ਹੈ ਜੀ, ਓਕੇ ਜੀ, ਇੰਪੋਰਟੈਂਟ ਬੇਸ ਤੇ ਲਿਖ ਲੈਂਦੇ ਹਾਂ ਅਸੀਂ। ਹਾਂ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ ਜੀ, ਸਤਿ ਸ਼੍ਰੀ ਅਕਾਲ ਬਿਸ਼ਤਾ। ਹਾਂ ਜੀ, ਅਜਮੇਰ ਆਂਟੀ। ਹਾਂ ਜੀ, ਕਾਫੀ ਦੇਰ ਹੋਲਡ ਸੀ, ਫਿਰ ਫੋਨ ਕੱਟਿਆ ਗਿਆ ਜੀ। ਓ ਕੋਈ ਗੱਲ ਨਹੀਂ, ਕੱਟਿਆ ਗਿਆ ਸੀ, ਮੈਂ ਦੁਬਾਰਾ ਲਾਇਆ ਬੇਟਾ। ਹਾਂ ਜੀ, ਇੱਕ ਰਿਕੁਐਸਟ ਹੈ, ਪਲੀਜ਼ ਪਲੀਜ਼ ਮੈਂ ਸੁਣ ਕੇ ਨਹੀਂ ਆ, ਉਹਨਾਂ ਨੂੰ ਕਹੀਓ ਮੇਰੇ ਨਾਲ ਜ਼ਰੂਰ ਜਲਦੀ ਕੰਟੈਕਟ ਕਰਨ, ਮੈਂ ਉਹ ਦਵਾਈ ਛੱਡਾਂ ਜਾਂ ਖਾਵਾਂ ਜਾਂ ਘੱਟ ਕਰਾਂ ਕੁਆਂਟੀਟੀ। ਠੀਕ ਹੈ ਠੀਕ ਹੈ ਠੀਕ ਹੈ। ओके जी, सो जिहड़े दर्शक जिन्हां ने मैनू फेसबुक ते पोस्ट पढ़ के, जिथे मैं पोस्ट कीता सीगा कि सुरेंद्र शिंदा जी अज साडे प्रोग्राम दे विच आ रहे ने, क्योंकि कल न्यूयॉर्क विखे गोल्डन ऑडिटोरियम ते विसाखी मेला बड़ी ही धूमधाम नाल मनाया जा रहा है। शिंदा बाजी, गाणियां दी प्रेपरेशन हुंदी है कि मूड वेख के गाना हुंदा है? किस मकसद दी गल करदे? जिहड़ा स्टेज शोज हुंदे ने, स्टेज स्टेज बारे मैं दसना चाहना कि जद भी असीं स्टेज ते आउने आ, हां जी, एक पहला कच्चा खाका जिहा तां बणिया हुंदा, हां जी, कि अज कुछ आ पेश करांगे, इदां करांगे, लेकिन जदों कई वारी पब्लिक दे बिल्कुल रूबरू हो जाईदा, हां जी हां जी, फिर ओह कई वारी सारी लिस्ट भी चेंज हो जांदी है। ओह, इकदम देखणा पैंदा। अच्छा अच्छा, कि ऑडियंस किस किस्म दे, किस मिजाज दे बैठे आ जी। सो ये अक्सर हुंदा, कोई जरूरी नहीं, ਇਹੀ ਕਲਾਕਾਰ ਦੀ ਸਮਝਦਾਰੀ ਹੈ ਕਿ ਮਾਨਸ ਸੋਈ ਜੋ ਵਕਤ ਪਛਾਣੇ, ਵਕਤ ਨੂੰ ਪਛਾਣ ਕੇ ਚੱਲਣਾ ਚਾਹੀਦਾ। ਸੋ ਮੈਂ ਕੋਈ ਫਾਈਨਲ ਸੋਚ ਕੇ ਨਹੀਂ ਗਾਉਂਦਾ। ਕਈ ਕਲਾਕਾਰ ਇੱਕੋ ਹੀ ਗੀਤ ਪਹਿਲਾਂ ਉਹਨਾਂ ਨੇ, ਉਹਨਾਂ ਦੇ ਮਨ 'ਚ ਇੱਕ ਵਹਿਮ ਹੁੰਦਾ ਕਿ ਜੇ ਆਹੀ ਮੈਂ ਗੀਤ ਗਾਇਆ ਤਾਂ ਮੈਂ ਪਾਸ ਹਾਂ। ਇਹ ਮੇਰੀ ਅੱਜ ਤਾਈਂ ਸੋਚ ਹੀ ਨਹੀਂ ਰਹੀ। ਮੈਂ ਹਰ ਸਟੇਜ 'ਤੇ ਆਪਣੀ ਮਰਜ਼ੀ ਦੇ ਨਾਲ ਜਿਹੜਾ ਮੈਨੂੰ ਅੱਛਾ ਲੱਗਦਾ, ਮੇਰੀ ਰੂਹ ਨੂੰ ਅੱਛਾ ਲੱਗਦਾ, ਜਿਹਦੀ ਕੰਪੋਜੀਸ਼ਨ ਅੱਛੀ ਲੱਗਦੀ ਉਹ ਮੈਂ ਗਾਉਣਾ ਜੀ। ਔਰ ਸਾਰੀ ਸਟੇਜ ਮਾਲਕ ਦੀ ਕਿਰਪਾ ਨਾਲ ਠੀਕ ਜਾਂਦੀ ਹੈ ਜੀ। ਅਗਲਾ ਸਵਾਲ ਤੁਹਾਨੂੰ ਪੁੱਛ ਲੈਂਦੇ ਹਾਂ ਕਿ ਸੁਰਿੰਦਰ ਸ਼ਿੰਦਾ ਜੀ ਨੇ
ਗੁਰਦਾਸ ਮਾਨ ਜੀ ਦੇ ਵੱਡੇ ਭਰਾ ਦਾ ਰੋਲ ਕਿਸ ਫਿਲਮ ਦੇ ਵਿੱਚ ਕੀਤਾ ਸੀਗਾ? ਸੋਚ ਲਓ, ਟਾਈਮ ਹੈਗਾ ਤੁਹਾਡੇ ਕੋਲ। ਫੋਨ ਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਹੋ? ਸਾਡੇ ਮਹਿਮਾਨ ਆਂਦੇ ਨੇ, ਮੈਂ ਹਮੇਸ਼ਾ ਕਹਿੰਦੀ ਆ ਕਿ ਉਸ ਵਕਤ ਮੈਨੂੰ ਬਿਲਕੁਲ ਭੁੱਲ ਜਾਇਆ ਕਰੋ, ਮੇਰੇ ਮਹਿਮਾਨ ਦੀ ਬਹੁਤ ਮੇਰੇ ਲਈ ਵੈਲਿਊ ਹੈਗੀ ਆ। ਦੂਰੋਂ ਆਉਂਦੇ ਨੇ ਆਪਣੇ ਬਾਰੇ, ਮਤਲਬ ਉਹਨਾਂ ਦੇ ਬਾਰੇ ਅਸੀਂ ਕੀ ਦੱਸਣਾ ਹੈਗਾ, ਸਾਰੀ ਦੁਨੀਆ ਜਾਣਦੀ ਹੈਗੀ ਹੈ। ਸੋ ਉਹ ਟਾਈਮ ਬੜਾ ਕੀਮਤੀ ਹੁੰਦਾ, ਉਹਨਾਂ ਦੇ ਨਾਲ ਤੁਹਾਨੂੰ ਮੌਕਾ ਮਿਲਦਾ ਲਾਈਵ ਪ੍ਰੋਗਰਾਮ 'ਚ ਗੱਲ ਕਰਨ ਦਾ। ਹਾਂਜੀ ਜੀ, ਸੋ ਕੁਛ ਪੁੱਛਣਾ ਚਾਹੁੰਦੇ ਹੋ ਤੁਸੀਂ, ਕਿਸੇ ਸਵਾਲ ਦਾ ਜਵਾਬ ਦੇਣਾ ਜੀ? ਨਹੀਂ, ਸਵਾਲ ਦਾ ਜਵਾਬ ਨਹੀਂ ਦੇਣਾ, ਬਸ ਮੇਰੇ ਉਹ ਇਲਾਕੇ ਦੇ ਸੀਗੇ, ਮੇਰੇ ਮੈਂ ਜਾਣ ਪਛਾਣ ਉਧਰ ਦੇ, ਤਾਂ ਕਰਕੇ ਗੱਲ ਕੀਤੀ ਜੀ। ਬਹੁਤ ਥੈਂਕ ਯੂ ਭੈਣ ਜੀ, ਆਪਣੇ ਇਲਾਕੇ ਦੇ ਆਪਣੇ ਬੰਦੇ ਕਿੱਥੇ ਮਿਲਦੇ ਨੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬੁਲਾਈ ਉਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਓਕੇ, ਹਾਂਜੀ ਭਾਜੀ, ਭਗਵਾਲ ਤੋਂ ਤੁਸੀਂ ਜੀ? ਮੈਂ ਭੰਗਾਲੀ ਕਲਾ ਤੋਂ ਆ ਜੀ। ਓ ਬੱਲੇ ਬੱਲੇ, ਬਹੁਤ ਖੁਸ਼ੀ ਹੋਈ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਤੁਹਾਡੀ ਆਵਾਜ਼ ਸੁਣ ਕੇ, ਬਹੁਤ ਥੈਂਕ ਯੂ ਜੀ। ਜੀ ਫਜ਼ਲਾਬਾਦ ਮੇਰੇ ਨਾਨਕੇ ਆ, ਫੈਦ ਭਗਵਾਲ ਵੀ ਰਿਸ਼ਤੇਦਾਰੀ ਆ, ਮੈਨੂੰ ਬਹੁਤ ਖੁਸ਼ੀ ਹੋਈ ਤੁਹਾਨੂੰ ਵੇਖ ਕੇ, ਆ ਸਕਰੀਨ ਤੇ ਦੇਖ ਰਹੀ ਆ। ਬਹੁਤ ਥੈਂਕ ਯੂ ਜੀ, ਥੈਂਕ ਯੂ ਜੀ। ਵਿਸਾਖੀ ਮੇਲਾ ਧੁੰਮਾ ਪਾਵਾਂਗੇ ਸਾਰੇ। ਹਾਂਜੀ ਹਾਂਜੀ, ਠੀਕ ਹੈ ਜੀ, ਬਹੁਤ ਸ਼ੁਕਰੀਆ। ਭੈਣ ਜੀ ਕੋਈ ਫਿਕਰ ਨਾ ਕਰੋ, ਸਾਰੇ ਗਾਣੇ ਸੁਣਾਵਾਂਗੇ ਤੁਹਾਡੇ ਮਨ ਪਸੰਦ ਦੇ, ਫੈਮਿਲੀ ਟਾਈਪ ਹੋਣਗੇ ਜੀ। ਵਾਹ ਜੀ ਵਾਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ, ਕੌਣ ਗੱਲ ਕਰ ਰਹੇ ਹੋ? ਹੁਣ ਤੁਹਾਨੂੰ ਟੀਵੀ ਦੀ ਆਵਾਜ਼ ਜਿਹੜੀ ਆ ਹੌਲੀ ਕਰਨੀ ਪਏਗੀ, ਮੈਂ ਨੈਕਸਟ ਕਾਲ ਲੈ ਰਹੀ ਹਾਂ, ਤੁਸੀਂ ਹੋਲਡ ਕਰੋ ਪਲੀਜ਼। ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਚੰਗਾ ਲੱਗਿਆ ਜੀ, ਰਕਵੇ ਵਾਲੇ ਹੋ ਅਸੀਂ ਤਾਂ, ਮੈਂ ਰਕਵੇ ਗਿਆ ਬਹੁਤ। ਚੰਗਾ ਲੱਗਿਆ ਤੁਸੀਂ ਯਾਦ ਕਰਦੇ ਹੋ ਸਾਨੂੰ ਆਪਣਿਆਂ ਨੂੰ। ਹਾਂਜੀ ਹਾਂ, ਇੰਡੀਆ ਤੋਂ ਫਿਰ ਹੁਣ ਯਾਦਾਂ ਆਉਂਦੀਆਂ ਨੇ ਇੰਡੀਆ ਦੀਆਂ ਜੀ, ਪੰਜਾਬ ਦੀਆਂ। ਮੈਂ ਤਾਂ ਜੀ ਕਹਿਣਾ ਹੁੰਦਾ ਕਿ ਸ਼ਾਲਾ ਜੁਗ ਜੀਣ ਮੇਰੇ ਵਤਨਾਂ ਦੇ ਲੋਕ, ਸਦਾਉਂਦੀ ਰਵੇ ਠੰਡੜੀ ਹਵਾ। ਲੱਗੇ ਸੀ ਸਿਨਮੇ ਚ ਭਰਾ ਦੇ ਵਿਆਹ ਤੇ ਤੁਸੀਂ। ਸਹੀ ਹੈ ਜੀ, ਅਮਰੀਕ ਤਲਵੰਡੀ, ਅਮਰੀਕ ਤਲਵੰਡੀ ਸਾਹਿਬ। ਹਾਂ ਜੀ, ਗੀਤਕਾਰ ਨੇ ਜੀ, ਬੜੇ ਨਾਮੀ ਸਾਡੇ ਮਿੱਤਰ ਨੇ। ਹਾਂਜੀ ਹਾਂਜੀ, ਰਿਸ਼ਤੇਦਾਰੀ ਵੀ ਸਾਡੀ ਬਣਦੀ ਉਹਨਾਂ ਨਾਲ। ਹਾਂਜੀ ਹਾਂ, ਸਹੌਲੀ ਰਿਸ਼ਤੇਦਾਰੀ ਆ। ਹਾਂਜੀ ਹਾਂਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਸ਼ਾਇਦ ਹੁਣ ਵੀ ਟੀਵੀ ਤੇ ਸੁਣ ਰਹੇ ਹੋ ਜੀ, ਮੈਂ ਹੋਲਡ ਕਰਦੀ ਹਾਂ। ਚਲੋ ਪਿਆਰ ਦਰਸ਼ਕ, ਇੱਕ ਛੋਟਾ ਜਿਹਾ ਬ੍ਰੇਕ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਘਬੀਰ ਸਿੰਘ ਬੱਬੀ, ਜਨਰਲ ਸੈਕਟਰੀ ਗੁਰਦੁਆਰਾ ਬਾਬਾ ਮੱਖਣ ਸ਼ਾਹ ਲਵਾਣਾ ਸਿੱਖ ਸੈਂਟਰ, ਦਾਸ ਵੱਲੋਂ ਸਾਰੇ ਜਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਨਾਲ ਹੀ ਜੋ ਸਿੱਖ ਕਲਚਰ ਸੁਸਾਇਟੀ ਵੱਲੋਂ 27ਵੀਂ ਪਰੇਡ ਬੜੀ ਸ਼ਾਨੋ ਸ਼ੌਕਤ ਨਾਲ ਕੱਢੀ ਜਾ ਰਹੀ ਹੈ, ਇਸ ਦੀਆਂ ਵੀ ਸਾਰੇ ਜਗਤ ਨੂੰ ਲੱਖ ਲੱਖ ਵਧਾਈਆਂ। ਆਓ ਵੱਧ ਚੜ੍ਹ ਕੇ ਆਪਾਂ ਸਾਰੇ ਇਸ ਦੇ ਵਿੱਚ ਹਿੱਸਾ ਪਾਈਏ ਔਰ ਨਾਲ ਨਾਲ ਮਾਰਚ ਕਰੀਏ। ਗੁਰਦੁਆਰਾ ਬਾਬਾ ਮੱਖਣ ਸ਼ਾਹ ਲਵਾਣਾ ਦੀ ਸਾਧ ਸੰਗਤ ਨੂੰ ਵੀ ਵਧਾਈਆਂ, ਉਹ ਵੀ ਆਪਣੇ ਫਲੋਟ ਨੰਬਰ 3 ਦੇ ਪਿੱਛੇ ਚੱਲ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਇਓ
अद्धा घंटा खड़ा रहा ऐदा अरदासां भी कीतियां पतासे भी चढ़ाए मैनू इधर आके जवाब दे भी की सिखिया कुछ भी नहीं मैनू सवाल कर मैनू सिख नू सवाल कर किसी नू चढ़दी कला वाले नू सवाल कर भी गुरु ग्रंथ साहब नू मत्था क्यों टेकिया मैं तेनू पूछिया क्यों टेकिया की मिलिया कुछ भी नहीं मैनू पुछ क्यों टेकिया ता टेकिया एहो जे बचन नहीं सुनाए किसी ने मैं गुरु ग्रंथ साहब नू मत्था ता टेकिया ऐसी दलील नहीं दिती किसी ने ऐसी जीवन जात नहीं देंदा कोई मैं क्यों ना टेका मत्था देखो गुरु मान्यो ग्रंथ चेतना समागम सीधा प्रसारण कैलिफोर्निया तो गुरुद्वारा सिख टेंपल टरलॉ 1391 पंजवी स्ट्रीट टरलॉ कैलिफोर्निया 2-3-4 मई शुक्रवार शनिवार अते एतवार नू सवेरे 11 बजे तो दोपहर 1 बजे तक भाई साहिब भाई रणजीत सिंह जी खालसा टडरिया वालिया नाल होर जानकारी लई कॉल करो 209-585-9168 सीधा प्रसारण सिर्फ गेट पंजाबी ते सुबह से लेकर रात तक अमन जेल से बात अमन जेल अमन जेल अमन जेल कॉल इंडिया ओनली फॉर 1 सेंट पर मिनट कॉल पाकिस्तान 6.9 सेंट कॉल बांग्लादेश 1.9 सेंट कॉल नेपाल 7.9 सेंट टॉक फॉर अ मिनट पे फॉर अ मिनट इन लेस सर्विस अमन जेल अमन जेल है साथ सारा अमन जेल भी बल्ले बल्ले जब जब Plasma Records and Rajveer Entertainment proudly presents Punjabi Virsa 2014. Three brothers, three stars, one great show. जो करते हैं पूरी तुहाड़ी हर तरह की प्रिंटिंग नीड जिवें साइन बैनर्स अवार्ड टी शर्ट एंड मैनी मोर नाल ही डिजाइन किए जाते हैं कस्टम बिजनेस कार्ड एक करते हैं फ्लैग्स से साइन की शिपिंग ऑल 48 स्टेट्स विच होर जानकारी लिए कॉल करो वेलकम बैक प्यारे दर्शकों सुरेंद्र शिंदा जी मेरे नाल और थोड़े सारे दे नाल अज जुड़े ने इस लाइव प्रोग्राम के राही और टिकटां जीतन दे लई कल दी विसाखी मेले दियाँ सवाल दो तुहानू पुछे सीगे गुरदास मान जी दे वड्डे भरा दा रोल किस फिल्म दे विच शिंदा जी ने कीता हैगा और गुरुआं ने जिहड़े पंज सिंह नवाजे सीगे उहनां दे तरतीब दे नाल ना और उस तो बाद सुरेंद्र शिंदा जी दी पहचान किस गाने तो हुई सीगी सो जेकर किसी भी सवाल का जवाब तुहानू पता हैगा तुसीं सानूं फोन कर सकते हो और जीत सकते हो न्यूयॉर्क विखे मनाया जाण वाला विसाखी मेला और उस दीआं टिकटां शिंदा भाजी जिहड़े तुहाडे नां दे फ्रेंचाइज चल पए ने सॉरी सही गल है जी ओ फ्रेंचाइजियां बारे दसो कुछ कन्फ्यूजन बड़ा है सही गल है जी ਸੁਣਿਆ ਸੀ ਕਿ KFC ਦੀ ਫਰੈਂਚਾਈਜ਼ ਜਾਂ ਮੈਕਡੋਨਲਡ ਦੀ ਜਾਂ ਬਹੁਤ ਇਦਾਂ ਪਰ ਮੈਨੂੰ ਬੜੀ ਖੁਸ਼ੀ ਹੋਈ ਹਾਂਜੀ ਕਿ ਸਾਡੇ ਆਰਟਿਸਟ ਮੇਰੇ ਅਜ਼ੀਜ਼ ਹਾਂਜੀ ਉਹ ਜਦੋਂ ਪਿੱਛੇ ਛਿੰਦਾ ਲਿਖਣ ਲੱਗੇ ਹਾਂਜੀ ਹਾਂਜੀ ਹਾਂ ਤੇ ਮੈਨੂੰ ਕੋਈ ਮਾਈਂਡ ਨਹੀਂ ਹੋਇਆ ਇਸ ਗੱਲ ਦਾ ਬਿਲਕੁਲ ਮੈਨੂੰ ਖੁਸ਼ੀ ਹੋਈ ਜੀ ਕਿ ਉਹ ਮੈਨੂੰ ਮਾਣ ਦੇ ਰਹੇ ਨੇ ਸੁਖਜਿੰਦਰ ਸ਼ਿੰਦਾ ਸ਼ਿੰਦਾ ਰਸੀਲਾ ਸ਼ਿੰਦਾ ਭੈਣੀ ਵਾਲਾ ਸ਼ਿੰਦਾ ਬਲੈਤੀਆ ਸ਼ਿੰਦਾ ਮਾਨ
ਜ਼ਿੰਦਾ ਗੁਰਦਾਸਪੁਰੀ ਆ, ਜ਼ਿੰਦਾ ਖੁਸ਼ਖਬਰੀ। ਪਤਾ ਨਹੀਂ ਕਿੱਦਾਂ ਕਿੱਦਾਂ ਮੈਂ ਦੇਵ ਭਾਅ ਜੀ ਨੂੰ ਕਿਹਾ, ਮੈਂ ਕਿਹਾ ਕਹਿੰਦੇ ਇਹ ਤਾਂ ਚੰਗੀ ਗੱਲ ਆ, ਇਹ ਫਰੈਂਚਾਈਜ਼ ਬਣ ਗਈ ਤੇਰੇ ਨਾਂ ਦੀ। ਤੇ ਮੈਂ ਆਪਣੀ ਮਦਰ ਨੂੰ ਪੁੱਛਿਆ ਕਿ ਮੈਂ ਕਿਹਾ ਬੀਬੀ ਹੁਣ ਤਾਂ ਛਿੰਦੇ ਹੀ ਬਹੁਤ ਹੋ ਗਏ। ਹਾਂਜੀ। ਉਹ ਕਹਿੰਦੀ ਪੁੱਤਰ ਤੂੰ ਐਵੇਂ ਕਿਉਂ ਇੱਦਾਂ ਦੀਆਂ ਗੱਲਾਂ ਕਰਦਾ, ਦਿਲ ਕਿਉਂ ਛੱਡਦਾ? ਕਹਿੰਦੀ ਹਾਂਜੀ, ਕਹਿੰਦੀ ਮੈਂ ਤੇ ਗੁਰੂ ਮਹਾਰਾਜ ਤੋਂ ਇੱਕੋ ਹੀ ਛਿੰਦਾ ਮੰਗਿਆ ਸੀ, ਉਹ ਤੂੰ ਹੀ ਹੈ। ਹਾਂਜੀ। ਤੇ ਜੇ ਉਹ ਵੀ ਰੋਟੀ ਖਾਈ ਜਾਂਦੇ ਤੇ ਤੇਰਾ ਕੀ ਲੈਂਦੇ ਆ? ਸਹੀ ਗੱਲ। ਸੋ ਮੈਂ ਉਹਨਾਂ ਦਾ ਵੀ ਥੈਂਕਸ ਕਰਦਾ ਕਿ ਵਾਹ ਜੀ ਉਹ ਇੰਨਾ ਮੈਨੂੰ ਮਾਣ ਦਿੰਦੇ ਨੇ ਪਿੱਛੇ ਛਿੰਦਾ ਲਿਖ ਕੇ, ਕਿ ਸ਼ਾਲਾ ਉਹ ਵੀ ਉਹਨਾਂ ਦੀਆਂ ਆਵਾਜ਼ਾਂ ਵੀ ਪੰਜਾਬ ਦੀਆਂ ਫਿਜ਼ਾਵਾਂ 'ਚ ਗੂੰਜਾਂ ਪਾਉਣ, ਮੈਂ ਦੁਆ ਕਰਦਾ। ਵਾਹ ਵਾਹ, ਬਿਊਟੀਫੁਲ। ਦਰਸ਼ਕੋ, ਕੱਲ੍ਹ ਜਿਹੜਾ ਵਿਸਾਖੀ ਮੇਲਾ ਜਿਸ ਦੇ ਵਿੱਚ ਪਹੁੰਚ ਰਹੇ ਕਲਾਕਾਰ ਹਨ, ਗੁਲਰੇਜ਼ ਅਖਤਰ, ਕੈਲੀ ਜੀ, ਗੀਤਾ ਜੈਲਦਾਰ ਔਰ ਸੁਰਿੰਦਰ ਸ਼ਿੰਦਾ ਜੀ, ਮੈਂ ਤੇ ਨਾਲ ਬੈਠੇ ਹਾਂ ਜੀ। ਓਕੇ ਜੀ, ਤੁਹਾਡੇ ਫੋਨ ਕਾਲਸ ਟਿਕਟਸ ਦੇ ਲਈ, ਜੇਕਰ ਤੁਸੀਂ ਜਵਾਬ ਦੇ ਰਹੇ ਹੋ ਬਿਨਾਂ ਨੁਕਤਿਆਂ ਨੂੰ ਪੁੱਛੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ, ਫੋਨ ਮਿਲ ਗਿਆ ਤੁਹਾਡਾ? ਸਭ ਪੈ ਗਿਆ ਕੱਪੜਾ ਦਾ। ਅੱਛਾ, ਕੱਪੜੇ ਸਾਂਭ ਲਓ, ਪਹਿਲੇ ਲਾਈਵ ਤੇ ਚੱਲ ਰਹੀਆਂ ਤੁਹਾਡੀਆਂ ਗੱਲਾਂ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕਿੰਨੇ ਕਿੰਨੇ ਕੱਪੜੇ ਕੁਪੜੇ ਤੈ ਲਾ ਲਿੱਤੇ? ਆਇਆ ਸੀ ਉਹਨੂੰ ਭੇਜ ਦੇ ਪਏ ਸੀ, ਪੈਕਿੰਗ ਕੀਤੀ। ਓਕੇ ਜੀ, ਹਾਂਜੀ, ਭਾਜੀ ਸੁਰਿੰਦਰ ਸ਼ਿੰਦਾ ਇਹਨਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਰਾਣੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪਰਸ਼ੋਤਮ ਅੰਕਲ, ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਤੁਹਾਡਾ ਦੇਖਣ ਦੀ ਇੰਤਜ਼ਾਰ 'ਚ ਰਹਿੰਦੇ ਹਾਂ ਅਸੀਂ। ਹਾਂ ਰਚਾਰੀ ਦੀਦੀ, ਥੈਂਕ ਯੂ। ਮੈਂ ਦੱਸਦਾ ਤਰੀਕੇ ਨਾਲ, ਠੀਕ ਹੈ? ਤੇ ਪਲੀਜ਼ ਦੱਸੋ। ਹਾਂਜੀ, ਕਹਿੰਦੇ ਪਏ ਸੀ। ਹਾਂਜੀ, ਮੈਂ ਕਿਹਾ ਮੈਂ ਦੱਸ ਰਹੀ ਹੈਗੀ ਆ ਜੀ। ਹਾਂਜੀ, ਪਹਿਲਾ ਹੈਗਾ ਜੀ ਭਾਈ ਦਇਆ ਸਿੰਘ ਜੀ, ਹਾਂਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਕਮ ਸਿੰਘ ਜੀ, ਭਾਈ ਸਿੰਘ ਜੀ। ਬਿਲਕੁਲ ਸਹੀ, ਬਹੁਤ ਮੁਬਾਰਕਾਂ ਜੀ। ਮੁਬਾਰਕਾਂ ਜੀ। ਟਿਕਟ ਕਿੱਥੇ ਪਹੁੰਚਾਈਏ ਤੁਹਾਨੂੰ, ਕਿਵੇਂ ਪਹੁੰਚਾਈਏ ਟਿਕਟ? ਆ ਮੇਰੇ ਹਸਬੈਂਡ ਨਾਲ ਗੱਲ ਕਰਿਓ ਜੀ, ਠੀਕ ਹੈ? ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਭਾਜੀ ਸ਼ਿੰਦਾ ਜੀ, ਸਤਿ ਸ਼੍ਰੀ ਅਕਾਲ। ਛੋਟੇ ਭਾਈ, ਸਾਰੇ ਪਰਿਵਾਰ ਨੂੰ ਮੁਬਾਰਕਾਂ, ਤੁਸੀਂ ਟਿਕਟ ਜਿੱਤ ਗਏ। ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਭਾਜੀ। ਵਗੈਰਾ ਤਾਂ ਮੈਂ ਨਾ ਉਹ ਲਿਖ ਕੇ ਦਿੱਤੇ, ਉਹਨਾਂ ਤੁਹਾਨੂੰ ਦੱਸ ਦਿੱਤੇ ਨੇ, ਪਰ ਮੈਂ ਯਾਨੀ ਕਿ ਤੁਹਾਨੂੰ ਦੱਸਦਾ, ਕਿਉਂਕਿ ਪਹਿਲਾਂ ਸਭ ਤੋਂ ਪਹਿਲਾਂ ਯਾਨੀ ਕਿ ਬੰਦੇ ਚ ਕਹਿੰਦੇ ਨੇ ਧਰਮ, ਯਾਨੀ ਕਿ ਦਇਆ ਹੋਣੀ ਚਾਹੀਦੀ ਹੈ। ਹਾਂਜੀ ਹਾਂਜੀ, ਜਦੋਂ ਦਇਆ ਹੁੰਦੀ ਹੈ ਫਿਰ ਉਹਦੇ ਚ ਧਰਮ ਪੈਦਾ ਹੁੰਦਾ। ਹਾਂਜੀ ਜੀ, ਜਦੋਂ ਧਰਮ ਬੰਦੇ ਦੇ ਦਇਆ ਤੇ ਧਰਮ ਆ ਜਾਂਦੀ ਹੈ ਫਿਰ ਉਹਦੇ ਚ ਹਿੰਮਤ ਆ ਜਾਂਦੀ ਹੈ। ਹਾਂਜੀ ਹਾਂਜੀ, ਫਿਰ ਜਦੋਂ ਹਿੰਮਤ ਜਿਹਨੇ ਤਿੰਨੇ ਚੀਜ਼ਾਂ ਮਿਲ ਕੇ ਫਿਰ ਉਹਦੇ ਚ ਉਹ ਕਠੋਰ ਹੋ ਜਾਂਦਾ, ਉਹਨੂੰ ਕਹਿੰਦੇ ਨੇ ਮੋਕਮ। ਮੋਕਮ, ਵਾਹ। ਹਾਂਜੀ, ਫਿਰ ਜਦੋਂ ਇਹ ਚਾਰੇ ਚੀਜ਼ਾਂ ਕੰਪਲੀਟ ਹੋ ਜਾਂਦੀਆਂ ਫਿਰ ਜਿਹਨੂੰ ਆਪਾਂ ਪ੍ਰਮਾਤਮਾ ਨੂੰ ਸਾਹਿਬ ਕਿਹਾ, ਸਾਹਿਬ ਇੱਕੋ ਹੀ ਹੈ ਸਾਡਾ, ਤੇ ਇਹ ਚਾਰੇ ਚੀਜ਼ਾਂ ਮਿਲ ਕੇ ਫਿਰ ਬਣ ਜਾਂਦਾ, ਉਹ ਬਣ ਜਾਂਦਾ ਕੰਪਲੀਟ ਸਾਹਿਬ, ਜਿਹਨੂੰ ਕੰਪਲੀਟ ਆਦਮੀ ਜਾਂ ਆਪਣਾ ਕੰਪਲੀਟ ਗੁਰਸਿੱਖ ਕਿਹਾ ਜਾਂਦਾ। ਸਾਹਿਬ ਹੱਥ ਵਡਿਆਈਆਂ ਜੀ। ਹਾਂਜੀ, ਤੇ ਇਹ ਯਾਨੀ ਕਿ ਤੁਹਾਨੂੰ ਦੇਖ ਕੇ ਬੜੀ ਖੁਸ਼ੀ ਹੋਈ। ਮੈਂ ਤੁਹਾਨੂੰ ਦੇਖਿਆ ਟੀਵੀ ਤੇ, ਮੈਂ ਕਿਹਾ ਅਸੀਂ ਛੋਟੇ ਹੁੰਦੇ ਸੀ, ਪੰਜਵੀਂ ਛੇਵੀਂ ਚ ਪੜ੍ਹਦੇ ਸੀ, ਜਦੋਂ ਤੁਹਾਡਾ ਜੂਨੇ ਮੋੜ ਵਾਲਾ ਅਖਾੜਾ ਸੁਣਦੇ ਹੁੰਦੇ ਸੀ, ਤੇ ਤੁਸੀਂ ਅਜੇ ਤੱਕ ਵੀ ਯੰਗ ਲੱਗਦੇ। ਮੇਰਾ ਸਤਿਗੁਰਾਂ ਦੀਆਂ ਇਹ ਵੀ ਬਖਸ਼ਿਸ਼ ਹੈ, ਉਨਹੀ ਕੀ ਕਿਰਪਾ ਸੇ ਸਜੇ ਹਮ ਹੈ ਨਹੀਂ। ਤੁਸੀਂ ਸੁਣਾਉਣ ਵਾਲੇ ਅਜੇ ਵੀ ਯੰਗ ਹੋ। ਨਹੀਂ, ਮੇਰਾ ਸਤਿਗੁਰਾਂ ਦੀਆਂ ਬਰਕਤਾਂ, ਉਹਨਾਂ ਦੀਆਂ ਸ਼ਹਿਨਸ਼ਾਹ ਦੀਆਂ। ਬਸ ਬਸ ਬਸ, ਬਹੁਤ ਬਹੁਤ ਪਿਆਰਾ, ਕਿਉਂਕਿ ਅੱਗੇ ਤਾਂ ਰਿਕਾਰਡਿੰਗ ਦੇਖਦੇ ਹੁੰਦੇ ਸੀ, ਅੱਜ ਤੁਹਾਨੂੰ ਸਾਡੇ ਅੱਖਾਂ ਨਾਲ ਦੇਖਦੇ ਪਏ ਆਂ, ਤੇ ਪਤਾ ਲੱਗਦਾ ਵਾ ਵੀ ਤੁਸੀਂ ਅਜੇ ਵੀ ਬੜੇ ਕਾਇਮ ਹੋ, ਯਾਨੀ ਪਰਮਾਤਮਾ ਦੀ ਬੜੀ ਕਿਰਪਾ ਤੁਹਾਡੇ ਤੇ। ਨਹੀਂ ਜੀ, ਮੈਂ ਤੁਹਾਡੀਆਂ ਹੀ ਦੁਆਵਾਂ, ਭੈਣਾਂ ਦੀਆਂ ਦੁਆਵਾਂ, ਬਜ਼ੁਰਗਾਂ ਦੇ ਆਸ਼ੀਰਵਾਦ। ਮੈਂ ਆਪਣੀ ਲਾਈਨ ਦੇ ਵਿੱਚ ਚੌਥੀ ਪੀੜ੍ਹੀ ਦੇ ਨਾਲ ਗਾ ਰਿਹਾ ਇਸ ਵੇਲੇ। ਮੇਰੇ ਨਾਲ ਹੁਣ ਬੱਚੇ ਨਵੇਂ ਉੱਠੇ ਆ, ਮੈਂ ਕਹਿੰਦਾ ਆ ਜਾਓ ਪੁੱਤਰ, ਫਿਰ ਜਰਾ ਮੇਰੇ ਨਾਲ ਵੀ ਹੱਥ ਪੰਜਾ ਕਰੋ। ਤੇ ਬਹੁਤ ਖੁਸ਼ੀ ਹੋਈ ਤੁਹਾਨੂੰ ਦੇਖ ਕੇ, ਯਾਨੀ ਆਪਣਾ ਅਸੀਂ ਲਾਂਦੇ ਇੱਕ ਦੋ ਵਾਰ ਪਹਿਲਾਂ ਲਾਇਆ ਪ੍ਰੋਗਰਾਮ ਚ ਫੋਨ ਤੇ, ਅੱਜ ਤੁਹਾਨੂੰ ਦੇਖਿਆ ਤੇ ਮੈਂ ਕਿਹਾ ਯਾਨੀ ਪਹਿਲਾਂ ਤੇ ਲਾ, ਮੈਂ ਕਿਹਾ ਅੱਜ ਜ਼ਰੂਰ ਭਾਜੀ ਨਾਲ ਗੱਲ ਕਰਨੀ ਜੇ ਫੋਨ ਲੱਗ ਗਿਆ ਤੇ ਉਹ ਕੁਦਰਤੀ ਲਾਇਆ ਤੇ ਲੱਗ ਗਿਆ, ਤੇ ਮੈਂ ਕਿਹਾ ਚਲੋ ਭਾਜੀ ਨਾਲ ਅੱਜ ਸਿੱਧੀ ਗੱਲ ਕਰਨ ਦਾ ਬੜਾ ਮੌਕਾ, ਬੜਾ ਸੁਭਾਗ ਭਰਿਆ ਮੌਕਾ ਮਿਲਿਆ। ਥੈਂਕ ਯੂ ਜੀ।
अच्छा टिकट वास्ते थोड़ा फोन नंबर अच्छा ठीक है कोई जे तुहाडे जानकार ने ते दस दियो इत्थे न्यूयॉर्क विखे जानकार साडे उत्थे हैगे ने यानी कि उन्हां दा नंबर मैं तुहानू दे दां जां जो उन्हां नूं दे दियोगे टिकट हां हां उन्हां नूं ते दे देंगे हां जी ते बी दा की नंबर यानी कि उत्थे फिर उत्थे टिकट दे दो खैर सोच के दस दियो हां ईमेल करा दियो मेनू टिकट पहुंचा देंगे नेक्स्ट कॉल जी देखिया जे कल दे शो वास्ते कितनी कॉल आ रही ने थोड़ा ठहर के करना जी हां जी सत श्री अकाल जी कौन गल कर रहे हो वेरी नाइस कदी तुसी लाइव शो दे विच इस तरह दे ना साडे जेडे लाइवलीनेस है जिंदा दिली ओ देखी नहीं होनी है सो ओही साबित हो रही है ते शिंदा पाजी दे नाल जेडी की अपनी चौथी पीढ़ी दे नाल गायकी कर रहे हैगे आ हां जी सत श्री अकाल वेलकम सत श्री अकाल जी जी मैं चाहनी हाँ उन्होंने कहा भी छिंदे छिंदा किस गल मशहूर होया वा आंसर देना चाहनी हाँ जो उन्होंने जीवन मोड़ का गाना गाया बिलकुल कितो बोल रहे हो इस वक्त मैं फिलाडेल्फिया तो बोल रही हूँ फिलाडेल्फिया ते कल तुसी पहुंचोगे सिक डे परेड ते और शो ते एक मिनट होल्ड रखे मुझे गांड है दिया अच्छा मैं होल्ड कर लेता जी अगली कॉल जी सत श्री अकाल हां जी कौन बोल रहे हो तुसी ये साइलेंट सीगे बोले नहीं कुछ हां जी सत श्री अकाल हेलो हाँ जी नंबर है गया 120 हाँ जी 12 हाँ जी 95 हाँ जी 21 हाँ जी 48 वाह जी वाह 201 295 2148 नंबर जीत चुके ने टिकट 112 हाँ जी 2148 ठीक है जी हाँ जी हाँ तुसी ना फोन करके दस दियो भी तुहाडी भैन ने तुहानू टिकट जीत दित्ती है ठीक है जी वाह जी वाह जित के दिती है हाँ सही गल है हाँ जी सत श्री अकाल तुसी फिर नहीं बोल रहे हैगे ओ माफी चाहनी हां फोन कटना पेगा लाइव प्रोग्राम कर सकते हो तुसी अपने मनपसंद गायक सुरिंदर शिंदा जी दे नाल गलबात इस लाइव प्रोग्राम दे दौरान सत श्री अकाल जी टीवी दी आवाज हौली कर दियो जी कौन बोल रहे हो हेलो मैं फोन काट दिता है प्लीज दोबारा कर लियो तुसी सत श्री अकाल जी हां जी सत श्री अकाल कौन बोल रहे जी मैं बोल रही हां जी शहरी दत्ता सांझ दिलां दी प्रोग्राम तुसी इस वक्त लाइव देख रहे हो जी सॉरी जी सारे
ਕਿਤੇ ਲਾਈਨਾਂ ਨਹੀਂ ਮਿਲਦੀਆਂ ਕਿਤੇ ਆਵਾਜ਼ ਸੁਣ ਕੇ ਵੀ ਸੌਰੀ ਕਰ ਦਿੰਦੇ ਆ ਲੋਕੀ ਵਿੱਚ ਟ੍ਰੈਫਿਕ ਆ ਗਿਆ ਓ ਮਾਈ ਗੋਡ ਮੈਂ ਸੋਚਿਆ ਸੀਗਾ ਸੀਰੀਅਸ ਸੀਰੀਅਸ ਗੱਲਾਂ ਪੁੱਛਣੀਆਂ ਫਲਾਣੇ ਜ਼ਮਾਨੇ ਦੀਆਂ ਫਲਾਣੇ ਜ਼ਮਾਨੇ ਦੀਆਂ ਹਾਂਜੀ ਪ੍ਰੋਗਰਾਮ 'ਚ ਕਿੰਨਾ ਸਮਾਂ ਰਹਿ ਗਿਆ ਚਾਰ ਮਿੰਟ ਰਹਿ ਗਿਆ ਸ਼ਿੰਦਾ ਭਾਜੀ ਵਾਹ ਕੋਈ ਨਹੀਂ ਠੀਕ ਹੈ ਸੋ ਟਿਕਟਸ ਜਿਹੜੇ ਸਵਾਲ ਸੀਗੇ ਉਹਨਾਂ ਦੇ ਲਈ ਤੁਸੀਂ ਜਿੱਤ ਸਕਦੇ ਹੋ ਟਿਕਟ ਕੁਝ ਸਾਡੇ ਖਾਸ ਕਾਲਰ ਵੀ ਹੈਗੇ ਨੇ ਤੁਸੀਂ ਸਾਨੂੰ ਆਪਣਾ ਈਮੇਲ ਐਡਰੈਸ ਦੇ ਰਾਹੀਂ ਫੋਨ ਨੰਬਰ ਜ਼ਰੂਰ ਭੇਜ ਦਿਓ ਕਿ ਅਸੀਂ ਤੁਹਾਨੂੰ ਫਿਰ ਫੋਨ ਕਰਾਂਗੇ ਦੇਖੋ ਕਿੰਨੇ ਕਿੰਨੇ ਕੰਮ ਅਸੀਂ ਕਰਦੇ ਹੈਗੇ ਹਾਂ ਸੋ ਸ਼ਿੰਦਾ ਭਾਜੀ ਕੋਈ ਇਹੋ ਜਿਹਾ ਕੋਈ ਮੈਸੇਜ ਮੈਂ ਤਾਂ ਵੈਸੇ ਪ੍ਰੋਗਰਾਮ 'ਚ ਕੋਸ਼ਿਸ਼ ਕਰਦੀ ਹਾਂ ਲਾਈਵ ਪ੍ਰੋਗਰਾਮ ਹੈ ਕੋਈ ਸਕ੍ਰਿਪਟ ਨਹੀਂ ਹੁੰਦੀ ਕੁਝ ਲਿਖਿਆ ਹੋਇਆ ਨਹੀਂ ਹੁੰਦਾ ਜੋ ਮਨ 'ਚ ਹੁੰਦਾ ਗੱਲਾਂ ਕਰਦੇ ਹਾਂ ਦਰਸ਼ਕਾਂ ਦੇ ਨਾਲ ਪਰ ਮੈਨੂੰ ਜਿੰਨੀ ਕੁ ਵੀ ਸਮਝ ਹੈ ਮੈਂ ਹਮੇਸ਼ਾ ਹਰੇਕ ਨੂੰ ਕਹਿੰਦੀ ਹਾਂ ਕਿ ਜਿਹੜੇ ਸੁਣਨ ਵਾਲੇ ਨੇ ਨਾ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੇ ਉਹ ਇੱਕ ਇਹੋ ਜਿਹੀ ਗਾਇਕੀ ਨੂੰ ਪਸੰਦ ਕਰਦੇ ਆ ਜਿਸਦਾ ਕੋਈ ਮਾਫ਼ੀ ਚਾਹੁੰਦੀ ਹੈ ਜਿਸਦਾ ਕੋਈ ਸਿਰ ਪੈਰ ਨਹੀਂ ਹੈ ਉਹ ਕੋਈ ਸੱਭਿਆਚਾਰਿਕ ਨਹੀਂ ਹੈਗੀ ਆ ਉਸ ਦੇ ਨਾਲ ਕੁਝ ਪਰਿਵਾਰਿਕ ਨਹੀਂ ਹੈ ਤੇ ਲੋਕੀ ਸੁਣਨ ਵਾਲੇ ਉਸਨੂੰ ਹੰਗਾਰਾ ਦਿੰਦੇ ਨੇ ਕਿ ਹਾਂ ਠੀਕ ਹੈ ਚਲੋ ਇਸ ਬਾਰੇ ਤੁਸੀਂ ਕੀ ਸੋਚਦੇ ਹੋ ਮੇਰੀ ਸੋਚ ਤੁਹਾਡੇ ਨਾਲ ਮਿਲਦੀ ਹੈ ਤੁਸੀਂ ਮੇਲੇ ਵੀ ਕੀਤੇ ਆ ਮੈਂ ਦੇਖੇ ਤੁਹਾਡੇ ਮਾਈ ਗੋਡ ਫੈਮਿਲੀਜ਼ ਲੇਡੀਆਂ ਪੱਖੀ ਚੱਲ ਰਹੀਆਂ ਨੇ ਤੇ ਉਹ ਮੇਲੇ ਦੇਖਣ ਵਾਸਤੇ ਬਜ਼ੁਰਗ ਲੇਡੀਜ਼ ਬੈਠੀਆਂ ਨੇ ਬੀਬੀਆਂ ਆਪਾਂ ਜਦ ਵੀ ਕਿਸੇ ਸਟੋਰ ਤੇ ਜਾਂਦੇ ਹਾਂ ਸੋ ਇੰਡੀਆ ਦੇ ਵਿੱਚ ਵੀ ਹੁਣ ਤਾਂ ਸਟੋਰ ਬਣ ਗਏ ਨੇ ਵੱਡੇ ਵੱਡੇ ਲੇਕਿਨ ਆਪਾਂ ਘਰੋਂ ਇੱਕ ਸੋਚ ਲੈ ਕੇ ਜਾਂਦੇ ਹਾਂ ਕਿ ਅੱਛਾ ਜੋ ਖਰੀਦੋ ਫਰੋਖਤ ਹੈ ਅੱਛੀ ਹੋਣੀ ਚਾਹੀਦੀ ਹੈ ਉਹ ਚੰਗਾ ਖਰੀਦ ਕੇ ਲਿਆਈਏ ਇਸੇ ਤਰ੍ਹਾਂ ਜੋ ਗਾਇਕੀ ਦੀ ਮੰਡੀ ਹੈ ਜਾਂ ਕਲਾਕਾਰਾਂ ਦੇ ਗਾਇਕੀ ਦੇ ਵੱਡੇ ਵੱਡੇ ਸਟੋਰ ਬਣੇ ਹੋਏ ਨੇ ਇਹ ਆਪਾਂ ਦੇਖਣਾ ਕਿ ਉਹਦੇ 'ਚੋਂ ਅਸੀਂ ਕੀ ਸੁਣਨਾ ਸਾਨੂੰ ਸਭ ਪਤਾ ਕਿ ਉਹਨੇ ਆਪਣੀ ਲਾਈਫ 'ਚ ਕੀ ਕੀਤਾ ਸੋ ਕੋਸ਼ਿਸ਼ ਇਹ ਚਾਹੀਦੀ ਹੈ ਕਿ ਜਿਸ ਤਰ੍ਹਾਂ ਘਰ ਵਾਸਤੇ ਕੁਝ ਚੰਗਾ ਸੋਚ ਕੇ ਲੈ ਕੇ ਆਉਂਦੇ ਹਾਂ ਜਿਹਦੇ ਨਾਲ ਸਾਡੀ ਸਿਹਤ ਨਾ ਖਰਾਬ ਹੋਵੇ ਸੋਚ ਨਾ ਖਰਾਬ ਹੋਵੇ ਗਾਣਾ ਵੀ ਕੁਝ ਏਦਾਂ ਦਾ ਸੁਣੀਏ ਜਿਹਦੇ ਨਾਲ ਸਾਨੂੰ ਕੋਈ ਮੈਸੇਜ ਮਿਲੇ ਕਿਉਂਕਿ ਜੋ ਗਾਇਕ ਲੋਕ ਹੁੰਦੇ ਨੇ ਇਹ ਆਮ ਪਬਲਿਕ ਦੇ ਰੋਲ ਮਾਡਲ ਹੁੰਦੇ ਸੋ ਓਦਾਂ ਦਾ ਕੰਮ ਕਰੋ ਓਦਾਂ ਦੀ ਸੋਚ ਕਰੀਏ ਓਦਾਂ ਦਾ ਵੀਡੀਓ ਦੇਖੀਏ ਜਿਹਦੇ ਵਿੱਚ ਫੈਮਿਲੀ ਜੇ ਬੈਠੀ ਹੈ ਤੇ ਬਜ਼ੁਰਗ ਨੂੰ ਉੱਠ ਕੇ ਨਾ ਜਾਣਾ ਪੈ ਜਾਵੇ ਭਰਾ ਨੂੰ ਨਾ ਉੱਠ ਕੇ ਜਾਣਾ ਪੈ ਜਾਵੇ ਸੋ ਅੱਛਾ ਸੁਣੋ ਅੱਛਾ ਦੇਖੋ ਤੇ ਅੱਛਾ ਕਹੋ ਤਿੰਨੇ ਚੀਜ਼ਾਂ ਜਿਹੜੀਆਂ ਪਹਿਲਾਂ ਆਪਾਂ ਗੱਲ ਕਰ ਚੁੱਕੇ ਹਾਂ ਸੋ ਇਹੀ ਚੀਜ਼ ਹੈ ਕਿ ਅੱਛਾ ਸੁਣੋ ਅੱਛਾ ਦੇਖੋ ਜਿਹਦੇ ਨਾਲ ਸਾਡੀ ਆਤਮਾ ਨੂੰ ਕੁਝ ਚੰਗਾ ਮਿਲੇ ਸੋ ਅੱਗਿਓਂ ਕੁਛ ਆਪਾਂ ਚੰਗਾ ਦੱਸੀਏ ਏਦਾਂ ਦੀ ਗਾਇਕੀ ਸੁਣਨੀ ਚਾਹੀਦੀ ਹੈ ਇਹਦਾ ਪ੍ਰਦਰਸ਼ਨ ਦੇਖਣਾ ਚਾਹੀਦਾ ਬਿਲਕੁਲ ਠੀਕ ਸੋ ਮੇਰੇ ਖਿਆਲ ਤੋਂ ਇਸ ਤੋਂ ਵਧੀਆ ਮੈਸੇਜ ਸੁਰਿੰਦਰ ਸ਼ਿੰਦਾ ਜੀ ਦੇ ਵੱਲੋਂ ਹੋਰ ਤੁਹਾਨੂੰ ਕੋਈ ਨਹੀਂ ਮਿਲ ਸਕਦਾ ਹੈਗਾ ਔਰ ਉਮੀਦ ਕਰਦੇ ਹਾਂ ਤੁਸੀਂ ਅਮਲ ਕਰੋਗੇ ਸੋ ਪ੍ਰੋਗਰਾਮ ਜੀ ਆਪਣੀ ਸਮਾਪਤੀ ਵੱਲ ਕੱਲ੍ਹ ਮਿਲਾਂਗੇ ਸਾਰਿਆਂ ਨੂੰ ਸਿੱਖ ਡੇ ਪਰੇਡ ਉੱਤੇ ਸਿੱਧਾ ਪ੍ਰਸਾਰਣ ਗੈਤ ਪੰਜਾਬੀ ਟੀਵੀ ਕੁੰਕਾਰ ਸਾਧਨਾ ਸੰਗਤ ਔਰ ਉਸ ਦੇ ਨਾਲ ਹੀ ਵਿਸਾਖੀ ਮੇਲਾ ਸੋ ਸੋਨੇ ਤੇ ਸੁਹਾਗਾ ਇਜਾਜ਼ਤ ਸਾਰੇ ਦਰਸ਼ਕਾਂ ਤੋਂ ਅੱਜ ਸ਼ਿੰਦਾ ਜੀ ਫਿਰ ਇੱਕ ਵਾਰੀ ਕਲਾਕਾਰਾਂ ਦਾ ਜਲਦੀ ਜਲਦੀ ਦੱਸ ਦਿਓ ਕਲਾਕਾਰ ਜਿਹੜੇ ਹੈਗੇ ਆ ਪਹੁੰਚ ਰਹੇ ਕਲਾਕਾਰ ਹਨ ਗੁਲਰੇਜ਼ ਅਖਤਰ ਕੈਲੀ ਜੀ ਔਰ ਗੀਤਾ ਜੈਲਦਾਰ ਸੁਰਿੰਦਰ ਛਿੰਦਾ ਤੁਹਾਡੇ ਗੀਤਾਂ ਦਾ ਪਹਿਰੇਦਾਰ ਜੀ ਸੋ ਇਜਾਜ਼ਤ ਜੀ ਸਤਿ ਸ੍ਰੀ ਅਕਾਲ ਥੈਂਕ ਯੂ ਸੋ ਮਚ ਸਤਿ ਸ੍ਰੀ ਅਕਾਲ ਜੀ